ਉਹ ਆਪਸ ਇੱਕ ਦੂਜੇ ਦੀਆਂ ਲੱਤਾਂ ਖਿੱਚਣ ਦੇ ਲਈ ਲੱਗੇ ਆ। ਉਹ ਲੱਤਾਂ ਨਾ ਖਿੱਚੋ ਭਾਈ, ਇਸ ਦੇ ਵਿੱਚ ਨਾਲ ਲੱਤਾਂ ਬਣ ਕੇ, ਮੋਢੇ ਬਣ ਕੇ ਨਾਲ ਜੁੜੋ, ਤੁਰੋ ਅੱਗੇ ਨੂੰ। ਸੈਕਰਾਮੈਂਟੋ ਤੱਕ ਜਾਣਾ ਹੈ। ਸੈਕਰਾਮੈਂਟੋ ਦੀ ਇੰਪੋਰਟੈਂਸ ਇਹ ਆ ਵੀ ਉਹ ਕੈਪੀਟਲ ਆ, ਉਹ ਰਾਜਧਾਨੀ ਹੈ, ਤੇ ਰਾਜਧਾਨੀ ਦੇ ਵਿੱਚ ਜਿਹੜੇ ਜਿੱਦਾਂ ਅਸੈਂਬਲੀ ਮੈਂਬਰ ਸਾਡੇ ਡਾਕਟਰ ਬੈਂਸ ਬੈਠਦੇ, ਉੱਥੇ ਹੋਰ ਵੀ ਬੈਠਦੇ, ਉਹਨਾਂ ਨੂੰ ਵੀ ਦਿਖਾਉਣਾ ਆ ਵੀ ਸਾਡੇ ਨਾਲ ਉਦੋਂ ਇਸ ਤਰੀਕੇ ਦੇ ਨਾਲ ਇਹ ਕੀਤਾ ਸੀ। ਜਲੂਸ ਨਾ ਕਢਵਾਓ, ਆਪਣੀਆਂ ਲੱਤਾਂ ਆਪ ਆਪਣੀ ਕਮਿਊਨਿਟੀ ਦੀ ਜਿਹੜੀ ਉਹ ਖਿੱਚ ਕੇ। ਸੋ ਤੁਹਾਨੂੰ ਸਾਰਿਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਜੇ ਕੋਈ ਇਨੀਸ਼ੀਏਟਿਵ ਕੋਈ ਚੰਗਾ ਕਰ ਰਿਹਾ, ਕੁਝ ਬਣਾ ਰਿਹਾ, ਕੁਝ ਵਧੀਆ ਕਰ ਰਿਹਾ ਆ, ਤਾਂ ਉਹਦੇ ਨਾਲ ਜੁੜੋ, ਨਾ ਕਿ ਉਹਨੂੰ ਢਾਉਣ ਦੀ ਜਿਹੜੀ ਉਸ ਦੇ ਵਿੱਚ ਗੱਲ ਜਿਹੜੀ ਉਹ ਕਰੋ। छोटे छोटे लड़ाइयाँ छड़ो, क्योंकि इस मोमेंट इन दिस मोमेंट इन हिस्ट्री साडी लड़ाई बहुत, अगर असी छोटी छोटी लड़ाइयाँ नाल लड़ी जावांगे, ओह वड्डी लड़ाई जो होण लगी है, जो हो रही है, we're gonna lose them. सो प्लीज़ सारियां नूं, गुरुद्वारियां नूं एकता नाल जुड़ो, एंड प्लीज़ फोकस ऑन द बिग फाइट एट हैंड। छोटियां छोटियां लड़ाइयां छड्डो, क्योंकि वी हैव अ फ्यूचर टू फाइट फॉर। ਜਿਹੜੇ ਕਿ ਹਮੇਸ਼ਾ ਸਿੱਖਾਂ ਦੇ ਆਵਾਜ਼ ਦੇ ਲਈ ਬੁਲੰਦ ਨੇ। ਜਦੋਂ ਵੀ ਇਹਨਾਂ ਦੇ ਤੁਸੀਂ ਪ੍ਰੋਗਰਾਮ ਸੁਣੋਗੇ, ਇਹ ਸਿੱਖਾਂ ਦੇ ਪ੍ਰਤੀ ਆਪਣਾ ਜੋ ਵੀ ਪ੍ਰੋਬਲਮਸ ਨੇ ਆ ਰਹੀਆਂ ਨੇ ਸਿੱਖਾਂ ਪ੍ਰਤੀ, ਜੋ ਇਨਫੋਰਮੇਸ਼ਨ ਆਪਣੀ ਦੇਣੀ ਚਾਹੁੰਦੇ ਨੇ, ਜਦੋਂ ਤੁਸੀਂ YouTube ਖੋਲੋਗੇ ਤੇ ਇਹਨਾਂ ਦਾ ਜ਼ਰੂਰ ਕੋਈ ਨਾ ਕੋਈ ਉੱਤੇ ਟੌਪਿਕ ਚੱਲ ਰਿਹਾ ਹੁੰਦਾ ਹੈ। ਅਸੀਂ ਇਹਨਾਂ ਦੇ ਬਹੁਤ ਧੰਨਵਾਦੀ ਹਾਂ ਕਿ ਸਾਡੇ ਕੋਲ ਕੋਈ ਤਾਂ ਚੈਨਲ ਹੈ ਜਿਹੜੇ ਕਿਸੇ ਕੌਮ ਦੀ ਗੱਲ ਕਰ ਸਕਦਾ। ਕਿਸੇ ਕੌਮ ਦੀ ਗੱਲ ਵੀ ਨਹੀਂ ਕਰਦੇ ਆ, ਨਾਲ ਆਜ਼ਾਦੀ ਦੀ ਵੀ ਗੱਲ ਕਰਦੇ ਆ। ਤੇ ਹੋਰ ਵੀ ਬੜੇ ਚੈਨਲ ਨੇ ਚੱਲਦੇ ਆ, ਰੇਡੀਓ 'ਚ ਵੀ ਚੱਲਦੇ ਨੇ, ਆਪਣਾ ਆਪਣਾ ਪ੍ਰੋਗਰਾਮ ਕਰਦੇ ਆ। ਉਹਨਾਂ ਨੇ ਜ਼ਰੀਆ ਬਣਾਇਆ ਹੋਇਆ ਆਪਣਾ ਕੋਈ ਨਾ ਕੋਈ, ਪਰ ਇਹ USA ਰੇਡੀਓ, US ਪੰਜਾਬੀ ਰੇਡੀਓ ਜਿਹੜਾ ਇਹ ਵਧਾਈ ਦਾ ਪਾਤਰ ਆ ਕਿ ਜਿੱਥੇ ਸਿੱਖ ਕੌਮ ਦੀ ਗੱਲ ਕਰਦਾ ਹੈ, ਉੱਥੇ ਸਿੱਖ ਕੌਮ ਦੀ ਆਜ਼ਾਦੀ ਦੀ ਗੱਲ ਕਰਦਾ ਹੈ। ਜੋ ਇੱਕ ਇਤਿਹਾਸ ਆਪਾਂ ਯਾਦ ਕਰ ਰਹੇ ਹਾਂ, ਉਹ ਕਿਸ ਚੀਜ਼ ਦਾ ਮਤਲਬ ਇੱਥੇ ਆਪਣੇ ਬੱਚੇ ਵੀ ਪਹੁੰਚੇ ਹੋਏ ਨੇ, ਉਹਨਾਂ ਨਾਲ ਅਸੀਂ ਸਾਂਝਾ ਕਰ ਰਹੇ ਹਾਂ ਕਿ ਅੱਜ ਦੀ ਕੀ ਅਹਿਮੀਅਤ ਆ, ਜਿਹੜੇ ਇਸ ਮਾਰਚ ਦੀ ਕੀ ਅਹਿਮੀਅਤ ਆ। ਸੋ ਬਹੁਤ ਖੁਸ਼ੀ ਆ ਅਸੀਂ ਤਾਂ, ਇਟਸ ਵੈਰੀ ਬਿਗ ਬਲੈਸਿੰਗ ਕਿ ਆਪਾਂ ਜੁੜ ਸਕਦੇ ਹਾਂ ਸੰਗਤ ਦੇ ਨਾਲ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਿਰਭਉ ਨਿਆਂ ਮਾਰਚ ਡੇ 3 ਤੀਜੇ ਦਿਨ ਦੇ ਵਿੱਚ ਆਪਾਂ ਅੱਜ ਪਹੁੰਚੇ ਹੋਏ ਹਾਂ ਫਰੀਲੈਸ ਫॉर ਜਸਟਿਸ ਮਾਰਚ, ਜੋ ਕਿ ਬੇਕਰਸਫੀਲਡ ਤੋਂ ਲੈ ਕੇ ਸੈਕਰਾਮੈਂਟੋ ਤੱਕ ਚੱਲ ਰਹੀ ਆ। ਇਸ ਟਾਈਮ ਡਲੀਨੋ ਗੁਰਦੁਆਰਾ ਸਾਹਿਬ ਉੱਥੇ ਆ 99 ਦੇ ਨਾਲ ਬਿਲਕੁਲ ਇੱਕ ਸ਼ਹਿਰ ਆ ਜੋ ਕਿ ਫਰੈਜ਼ਨੋ ਤੇ ਬੇਕਰਸਫੀਲਡ ਦੇ ਤਕਰੀਬਨ ਸੈਂਟਰ ਜਿਹਦੇ ਵਿੱਚ ਕਹਿ ਲਓ ਵੀ ਉੱਥੇ ਇੱਕ ਇਹ ਪੈਂਦਾ ਆ। ਇਸ ਟਾਈਮ ਜਿਹੜੀ ਮਾਰਚ ਆ ਅੱਜ ਹੁਣੇ ਕੁਝ ਸਮਾਂ ਪਹਿਲਾਂ ਆ ਇੱਥੇ ਪਹੁੰਚੀ ਆ, ਤੇ ਡਲੀਨੋ ਗੁਰੂ ਘਰ ਵਾਲਿਆਂ ਨੇ ਤੇ ਇੱਥੋਂ ਦੀ ਸੰਗਤ ਨੇ ਜੀ ਆਇਆਂ ਨੂੰ ਆਖਿਆ ਇੱਥੋਂ ਦੀ ਮਾਰਚ ਨੂੰ, ਜਿਹੜੀ ਇਹ ਵਹੀਰ ਆ ਤੁਰੀ ਹੋਈ ਆ ਬੇਕਰਸਫੀਲਡ ਤੋਂ ਇਸ ਟਾਈਮ। ਤੇ ਆਪਣੇ ਨਾਲ ਜਕਾਰਾ ਮੂਵਮੈਂਟ ਦੇ ਤੇ ਬਾਕੀ ਜਿਹੜੇ ਵਾਕਰਸ ਆ ਤੇ ਵਲੰਟੀਅਰਸ ਆ, ਸੇਵਾਦਾਰ ਆ, ਸੰਗਤ ਆ, ਉਹ ਆਪਣੇ ਨਾਲ ਜੁੜੀ ਹੋਈ ਆ। ਨੈਨਦੀਪ ਸਿੰਘ, ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਤੀਸਰਾ ਦਿਨ ਆ, ਤਕਰੀਬਨ 40 ਕੁ ਮੀਲ ਤੋਂ ਵੱਧ ਦਾ ਸਫ਼ਰ ਹੋ ਗਿਆ ਆ। ਸੋ ਕਿੱਦਾਂ ਦਾ ਚੱਲ ਰਿਹਾ ਹੈ? ਆਈ ਮੀਨ ਮਤਲਬ ਗੁਰੂ ਦੀ ਮਿਹਰ ਨਾਲ ਤੇ ਸੰਗਤ ਦੀ ਬਖਸ਼ਿਸ਼ ਨਾਲ ਮਤਲਬ ਸਭ ਕੁਝ ਵਧੀਆ ਆ। ਸਾਰੇ ਦੀ ਤੰਦਰੁਸਤੀ ਵੀ ਅਜੇ ਸਭ ਕੁਝ ਠੀਕ ਠਾਕ ਨੇ, ਤੇ ਅੱਗੇ ਅਸੀਂ ਜਾ ਰਹੇ ਅੱਗੇ ਚੱਲਦੇ ਰਹਿਣਾ। ਹਾਂਜੀ, ਚੱਲਦੇ ਰਹਿਣਾ। ਸੋ ਆਪਣੇ ਨਾਲ ਉਹ ਵੀ ਵਾਕਰ ਨੇ ਜਿਨ੍ਹਾਂ ਨੇ ਹੁਣ ਤੱਕ ਪੂਰਾ ਹੀ ਸਫ਼ਰ ਬੇਕਰਸਫੀਲਡ ਤੋਂ ਲੈ ਕੇ ਡਲੀਨੋ ਤੱਕ ਸਾਰਾ ਕੰਪਲੀਟ ਕੀਤਾ ਆ। ਰਜਿੰਦਰ ਸਿੰਘ ਚੌਹਾਨ ਜੀ। ਹਾਂਜੀ ਰਜਿੰਦਰ ਸਿੰਘ ਚੌਹਾਨ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕਿੱਦਾਂ ਚੱਲ ਰਿਹਾ ਜੀ? ਵਧੀਆ, ਬਹੁਤ ਵਧੀਆ ਚੱਲ ਰਿਹਾ ਜੀ। ਸਾਰੇ ਬੱਚੇ ਤੇ ਸਾਰੇ ਵਧੀਆ ਹੈਲਪ ਕਰ ਰਹੇ ਸਾਰੇ। ਠੀਕ ਹੈ। ਕੀ ਸੰਗਤਾਂ ਨੂੰ ਕਹਿਣਾ ਚਾਹੁੰਦੇ ਆ ਜਿਹੜੇ ਦੇਖ ਸੁਣ ਰਹੇ? ਅਸੀਂ ਸਾਰਿਆਂ ਨੂੰ ਕਹਿੰਦੇ ਆ ਵੀ ਜ਼ਰੂਰ ਇਹਦੇ 'ਚ ਹਿੱਸਾ ਪਾਓ, ਜਿੰਨਾ ਵੀ ਤੁਸੀਂ ਕਰ ਸਕਦੇ ਹੋ, ਮੀਲ 2 ਮੀਲ ਜਿੰਨਾ ਵੀ ਕਰ ਸਕਦੇ ਹੋ ਉਨੇ ਆਓ ਤੇ ਜ਼ਰੂਰ ਆਓ ਨਾਲ। ਵੈਦਰ ਅੱਗੇ ਨੂੰ ਠੰਡਾ ਹੋਣ ਲੱਗ ਗਿਆ? ਹਾਂ, ਵੈਦਰ ਪਹਿਲਾਂ ਵੀ ਕੋਈ ਬਾਹਲਾ ਗਰਮ ਨਹੀਂ, ਘਰੇ ਬੈਠਿਆਂ ਨੂੰ ਗਰਮ ਲੱਗਦਾ, ਜਦੋਂ ਚੱਲਦੇ ਆ ਨਹੀਂ ਲੱਗਦਾ। ਹਾਂਜੀ, ਬਰੀਜ਼ ਆ ਬਰੀ। ਹਾਂਜੀ, ਤੇ ਜਦੋਂ ਚੱਲ ਪਏ ਨਾ ਫਿਰ ਕੋਈ ਵੈਦਰ ਨਹੀਂ ਲੱਗਦਾ, ਅੰਦਰ ਬੈਠਿਆਂ ਨੂੰ ਲੱਗਦਾ। ਤੇ ਸੋ ਬਿਲਕੁਲ ਜਿਸ ਤਰੀਕੇ ਦੇ ਨਾਲ ਆਪਾਂ ਨੂੰ ਪਤਾ ਹੀ ਹੈ ਵੀ ਮਾਰਚ ਦਾ ਨਾਮ ਹੀ ਨਿਰਭਉ ਤੇ ਨਿਆਂ ਮਾਰਚ ਆ। ਟਰਾਂਸਨੈਸ਼ਨਲ ਰਿਪਰੈਸ਼ਨ ਦਾ ਮੁੱਦਾ ਇਸ ਟਾਈਮ ਬਿਲਕੁਲ ਸਰਗਰਮ ਆ। ਸਭ ਤੋਂ ਇਸ ਟਾਈਮ ਅਹਿਮ ਮੁੱਦਾ ਆ ਸਿੱਖਾਂ ਦੇ ਵਿੱਚ
ਨਿਰਭਉਤਾ ਤੇ ਤਾਂ ਹੀ ਦਿਖਾਈ ਜਾ ਸਕਦੀ ਹੈ ਜੇ ਆਪਾਂ ਇਸ ਤਰੀਕੇ ਦੇ ਨਾਲ ਮੋਹਰੇ ਨਿਕਲ ਕੇ ਸਾਰਿਆਂ ਦੇ ਸਾਹਮਣੇ ਆਉਂਦੇ ਆ। ਬੇਕਰਸਫੀਲਡ ਤੋਂ ਸਾਡੀ ਭੈਣ ਕੌਂਸਲ ਮੈਂਬਰ ਜਿਹੜੇ ਆ ਮਨਪ੍ਰੀਤ ਕੌਰ, ਉਹ ਵੀ ਇੱਥੇ ਡਲੀਨੋ ਵੀ ਪਹੁੰਚੇ ਆ, ਉਹਨਾਂ ਨੂੰ ਵੀ ਜੀ ਆਇਆਂ ਨੂੰ ਆਖਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹੁੰਚਣ ਦੇ ਲਈ ਤੁਹਾਡਾ ਧੰਨਵਾਦ। ਸੋ ਤੁਸੀਂ ਵੀ ਡਲੀਨੋ ਦੇ ਵਿੱਚ ਦਰਸ਼ਨ ਕਰਨ ਲਈ ਪਹੁੰਚੇ ਆ ਸੰਗਤਾਂ ਦੇ ਨਾਲ। ਜ਼ਰੂਰ, ਅਸੀਂ ਜਿਹੜੇ ਆਪਣੇ ਵਾਕਰ ਨੇ ਉਹਨਾਂ ਦਾ ਸਵਾਗਤ ਕਰ ਰਹੇ ਹਾਂ, ਉਹਨਾਂ ਦਾ ਧੰਨਵਾਦ ਕਰਦੇ ਹਾਂ, ਉਹਨਾਂ ਦੇ ਅਸੀਂ ਸਲੂਟ ਕਰਦੇ ਹਾਂ, ਉਹਨਾਂ ਨੂੰ ਸਲਾਮ ਕਰਦੇ ਹਾਂ ਕਿ ਐਡੀ ਵੱਡੀ ਸੇਵਾ ਜਿਹੜੀ ਇਹਨਾਂ ਨੇ ਅੱਗੇ ਲੈ ਕੇ ਜਾ ਰਹੇ ਨੇ, ਤੁਰ ਕੇ ਅੱਗੇ ਪਹੁੰਚ ਰਹੇ ਨੇ, ਸੰਗਤਾਂ ਨੂੰ ਜੋੜ ਰਹੇ ਨੇ ਰਾਹ ਦੇ ਵਿੱਚ। ਇੱਥੇ ਡਲੀਨੋ ਦੇ ਵਿੱਚ ਵੀ ਸੰਗਤਾਂ ਨੂੰ ਜੋੜ ਰਹੇ ਨੇ। ਅੱਗੇ ਜਿਹੜਾ ਪ੍ਰੋਗਰਾਮ ਹੁਣ ਅੰਦਰ ਜਾ ਕੇ ਰਹਿਰਾ ਸਾਹਿਬ ਸੁਣ ਕੇ ਆਪਣੇ ਜਿਹੜੇ ਢਾਡੀ ਜਥੇ ਪਹੁੰਚੇ ਨੇ ਉਹਨਾਂ ਤੋਂ ਅਸੀਂ ਸਰਵਣ ਕਰਾਂਗੇ ਕਿ ਜੋ ਇੱਕ ਇਤਿਹਾਸ ਆਪਾਂ ਯਾਦ ਕਰ ਰਹੇ ਹਾਂ ਉਹ ਕਿਸ ਚੀਜ਼ ਦਾ ਮਤਲਬ ਇੱਥੇ ਆਪਣੇ ਬੱਚੇ ਵੀ ਪਹੁੰਚੇ ਹੋਏ ਨੇ, ਉਹਨਾਂ ਨਾਲ ਅਸੀਂ ਸਾਂਝਾ ਕਰ ਰਹੇ ਹਾਂ ਕਿ ਅੱਜ ਦੀ ਕੀ ਅਹਿਮੀਅਤ ਆ, ਜਿਹੜੇ ਇਸ ਮਾਰਚ ਦੀ ਕੀ ਅਹਿਮੀਅਤ ਆ। ਸੋ ਬਹੁਤ ਖੁਸ਼ੀ ਆ, ਅਸੀਂ ਤਾਂ ਇਟਸ ਵੈਰੀ ਬਿਗ ਬਲੈਸਿੰਗ ਕਿ ਆਪਾਂ ਜੁੜ ਸਕਦੇ ਹਾਂ ਸੰਗਤ ਦੇ ਨਾਲ। ਸੋ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਜੀ। ਸਿਮਰਨਜੀਤ ਸਿੰਘ ਵੀ ਆਪਣੇ ਨਾਲ ਆ। ਸਿਮਰਨਜੀਤ ਸਿੰਘ, ਅੱਜ ਕਿੰਨੀ ਵਾਕ ਕੀਤੀ? ਅੱਜ ਜੀ ਮੈਂ ਇਕੱਲੇ ਨੇ 7 ਮੀਲ ਇਕੱਠੇ ਕੀਤੇ। ਹਾਂਜੀ, ਬਾਕੀ ਜਿੰਨੇ ਵੀ ਨਾਲ ਸੀਗੇ 17 ਮੀਲ ਟੋਟਲ ਸਾਡਾ ਸੀਗਾ ਦਿਨ ਦਾ। ਹਾਂਜੀ, ਤੇ ਉਹ ਕੋਈ ਨਹੀਂ, ਜਿੱਦਾਂ ਹੁਣ ਭਾਜੀ ਵੀ ਕਹਿੰਦੇ ਸੀਗੇ ਜੇ ਤੁਸੀਂ 1-2 ਮੀਲ ਵੀ ਕਰਨਾ ਚਾਹੁੰਦੇ ਤੁਸੀਂ ਜ਼ਰੂਰ ਸਾਡੇ ਨਾਲ ਰਲੋ ਤੇ ਬਾਹਰ ਤੁਸੀਂ ਆਓ। ਹੁਣ ਜਿੱਦਾਂ ਅਸੀਂ ਹੁਣ ਡਲੀਨੋ ਹੀ ਪਹੁੰਚੇ, ਹਾਲ ਤੱਕ ਹੋਰ ਸ਼ਹਿਰਾਂ 'ਚ ਕਈ ਅਸੀਂ ਪਹੁੰਚਣਾ ਆ। ਤੇ ਪਹਿਲਾਂ ਅਸੀਂ ਡਲੀਨੋ ਸੰਗਤ ਦਾ ਬਹੁਤ ਅਸੀਂ ਧੰਨਵਾਦ ਕਰਦੇ ਹਾਂ ਵੀ ਇੱਥੇ ਸਾਡੇ ਲਈ ਇੰਨਾ ਵਧੀਆ ਲੰਗਰ ਬਣਾਇਆ ਤੇ ਵੈਲਕਮ, ਵੈਰੀ ਵਾਰਮ ਵੈਲਕਮ। ਤੇ ਅਸੀਂ ਜਿੱਦਾਂ ਹੁਣ ਜਿੱਦਾਂ ਇੱਕ ਕਮਿਊਨਿਟੀ ਪਤਾ ਲੱਗਦਾ ਭਈ ਸਮਾਲ ਕਮਿਊਨਿਟੀ but it's very tight knit, close and amazing community. So big thank you to the Delano community for hosting us over here in Delano. ਤੇ ਕੱਲ ਨੂੰ ਦੱਸੋ, ਕੱਲ ਨੂੰ ਇੱਥੋਂ ਕਿੱਥੇ ਤੱਕ ਜਾਣਾ ਆ? ਹਾਂਜੀ, ਸੋ ਕੱਲ ਨੂੰ ਜੀ ਅਸੀਂ ਹੁਣ ਕੱਲ ਨੂੰ ਹੈਗਾ ਸੈਟਰਡੇ। ਸੋ ਸੈਟਰਡੇ ਸਾਨੂੰ ਪਤਾ ਲੋਕਾਂ ਕੋਲ ਜ਼ਿਆਦਾ ਤਕਰੀਬਨ ਛੁੱਟੀ ਹੁੰਦੀ ਆ। ਸੋ ਤੁਸੀਂ ਆ ਕੇ ਅਸੀਂ ਡਲੇਨੋ ਇੱਥੋਂ ਗੁਰੂ ਘਰ ਤੋਂ ਹੀ ਸ਼ੁਰੂ ਹੋਣਾ ਸਵੇਰੇ ਜੀ। ਕਿੰਨੇ ਵਜੇ? ਅਸੀਂ ਇੱਥੇ 7:30 ਵਜੇ ਸੰਗਤ ਪਹੁੰਚ ਜਾਣ ਤੇ ਅਸੀਂ ਜਪਜੀ ਸਾਹਿਬ ਦਾ ਪਾਠ ਕਰਕੇ ਫਿਰ ਅਸੀਂ 8 ਵਜੇ ਨਿਕਲ ਜਾਣਾ ਇੱਥੋਂ। ਠੀਕ ਹੈ ਜੀ। ਤੇ ਫਿਰ ਅਸੀਂ ਗਾਂਹ ਜਾਣਾ ਪਿਕਸਲੀ ਜਾਣਾ ਜੀ। ਹਾਂਜੀ, ਪਿਕਸਲੀ ਸ਼ਾਮੀ ਉੱਥੇ ਫਿਰ ਪਹੁੰਚਾਂਗੇ। ਉੱਥੇ ਫਿਰ ਅਸੀਂ ਰਹਿਰਾ ਸਾਹਿਬ ਦਾ ਪਾਠ ਕਰਕੇ ਫਿਰ ਉੱਥੇ ਅਸੀਂ ਆਰੰਭ ਕਰਾਂਗੇ। ਫਿਰ ਉਸ ਤੋਂ ਬਾਅਦ ਨੈਕਸਟ ਡੇ ਵੀ ਗੋਇੰ ਟੂ ਗੋ ਟੂ ਟਲੇਰੀ ਗੁਰਦੁਆਰਾ। ਪਰ ਕੱਲ੍ਹ ਦਾ ਦਿਨ ਸੈਟਰਡੇ ਆ, ਤੁਸੀਂ ਜ਼ਰੂਰ ਆਇਓ। ਕੱਲ੍ਹ ਨੂੰ ਸਾਡੇ ਆਈ ਥਿੰਕ ਹੈਗੇ ਤਕਰੀਬਨ 16 ਕੁ ਮੀਲ ਆ। ਠੀਕ ਆ। ਪਰ ਜੇ ਤੁਸੀਂ ਡਲੀਨੋ ਗੁਰਦੁਆਰੇ ਆਓਗੇ ਇੱਥੇ ਤੁਸੀਂ ਸ਼ੁਰੂ ਕਰਿਓ ਸਾਡੇ ਨਾਲ। ਜਿੱਥੇ ਤੱਕ ਤੁਸੀਂ ਤੁਰ ਸਕਦੇ ਆ ਤੁਸੀਂ ਤੁਰ ਲਿਓ। ਜਿੱਥੇ ਫਿਰ ਸਾਡੇ ਕੋਲ ਵੈਨਾਂ ਜਾਂ ਸ਼ਟਲਸ ਆ, ਅਸੀਂ ਉਹ ਤੁਹਾਨੂੰ ਵੈਨਾਂ 'ਚ ਬਿਠਾ ਕੇ ਮੁੜ ਕੇ ਇੱਥੇ ਗੁਰਦੁਆਰੇ 'ਤੇ ਛੱਡ ਸਕਦੇ ਹਾਂ ਜਦੋਂ ਤੁਸੀਂ ਡਨ ਆ। ਜੇ ਤੁਸੀਂ ਐਂਡ ਤੱਕ ਵੀ ਜਾਣਾ ਹੋਊਗਾ ਅਸੀਂ ਤੁਹਾਨੂੰ ਸ਼ਟਲ 'ਚ ਬਿਠਾ ਕੇ ਤੁਹਾਨੂੰ ਐਂਡ ਤੱਕ ਵੀ ਲੈ ਕੇ ਜਾ ਸਕਦੇ ਹਾਂ। ਤੇ ਹੌਲੀ ਹੌਲੀ ਜਿੰਨਾ ਤੁਸੀਂ ਤੁਰ ਸਕਦੇ ਹੋ ਜ਼ਰੂਰ ਪਲੀਜ਼ ਇਸ ਮਾਰਚ ਦੇ ਵਿੱਚ ਸ਼ਾਮਲ ਹੋਇਓ। ਅਗੇਨ ਡਲੀਨੋ ਸੰਗਤ ਦਾ ਬਹੁਤ ਬਹੁਤ ਧੰਨਵਾਦ। ਸਾਡਾ ਵੀ ਇਹਨਾਂ ਨੂੰ ਜਿਨ੍ਹਾਂ ਨੇ ਸਾਨੂੰ ਇੱਦਾਂ ਹੁਣ ਮਿਲੇ, ਜਿੱਦਾਂ ਬਾਹਰ ਆ ਕੇ ਮਿਲੇ ਸੀਗੇ, ਸਾਨੂੰ ਸਾਡਾ ਹੌਸਲਾ ਬਹੁਤ ਵਧਿਆ ਹੁਣ। ਹਾਂਜੀ, ਹੁਣ ਪਹਿਲਾਂ ਜਿੱਦਾਂ ਹੁਣ ਜਦੋਂ ਬੇਕਰਸਫੀਲਡ ਤੋਂ ਤੁਰੇ ਸੀਗੇ ਇਹ ਸਾਡਾ ਪਹਿਲਾ ਗੁਰਦੁਆਰਾ ਸਟਾਪ ਆ ਲੀਵਿੰਗ ਬੇਕਰਸਫੀਲਡ। ਪਹਿਲਾ ਸਾਡਾ ਦੀਵਾਨ ਆ ਜੀ। ਹੁਣ ਅਸੀਂ ਢਾਡੀਆਂ ਦਾ ਵੀ ਹੁਣ ਪ੍ਰੋਗਰਾਮ ਅਸੀਂ ਹੁਣ ਸ਼ੁਰੂ ਕਰਨ ਲੱਗੇ ਆ ਤੇ ਅੰਦਰ ਆਪਣੇ ਹੁਣ ਜਿਹੜੇ ਆਪਣੇ ਇੱਥੇ ਵੀ ਰਾਗੀ ਸਿੰਘ ਆ ਉਹਨਾਂ ਨੇ ਵੀ ਵਧੀਆ ਹੁਣ ਪ੍ਰੋਗਰਾਮ ਕਰਨਾ ਜੀ, ਕੀਰਤਨ ਕਰਨਾ ਜੀ। ਸੋ ਬੇਸਿਕਲੀ ਹੁਣ ਜਿੱਦਾਂ ਗਾਂ ਹੁਣ ਅਸੀਂ ਟੁਲੇਰੀ ਗੁਰਦੁਆਰਾ, ਵਾਈਸੇਲੀਆ, ਜਿੰਨੇ ਵੀ ਆਪਣੇ 99 ਤੇ ਗੁਰਦੁਆਰੇ ਹੈਗੇ ਆ ਉਹ ਤੁਸੀਂ ਬਾਕੀ ਜਿਹੜੀ ਸੰਗਤਾਂ ਹੁਣ ਸੁਣ ਰਹੀਆਂ ਉਹਨਾਂ ਨੂੰ ਜ਼ਰੂਰ ਅਸੀਂ ਇੱਕ ਬੇਨਤੀ ਕਰਦੇ ਹਾਂ ਕਿ ਤੁਸੀਂ ਆਓ ਉਸੇ ਪ੍ਰੋਗਰਾਮ 'ਚ ਸ਼ਾਮਲ ਹੋ। ਭਾਵੇਂ ਟਿਊਜ਼ਡੇ ਈਵਨਿੰਗ ਸਾਰੇ ਪ੍ਰੋਗਰਾਮ ਸ਼ਾਮ ਨੂੰ ਹੀ ਹੋਣੇ ਆ। ਤੁਸੀਂ ਕੰਮ ਤੋਂ ਹਟਦੇ ਆ ਤੁਸੀਂ ਜ਼ਰੂਰ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਇਓ। ਉੱਥੇ ਆ ਕੇ ਲੰਗਰ ਵਰਤਾਓ, ਨਾਲ ਮਿਲੋ ਵਰਤੋ, ਉੱਥੇ ਵੀ ਪ੍ਰੋਗਰਾਮ ਵਾਕ ਵੀ ਕਰੋ। ਹਾਂਜੀ, ਤੇ ਆਪਣੇ ਹੁਣ ਇੱਥੇ ਆਪਣੇ ਵਾਕ ਵੀ ਕਰੋ ਜ਼ਰੂਰ। ਤੇ ਆਪਣੇ ਹੁਣ ਜਿੱਦਾਂ ਢਾਡੀ ਸਿੰਘ ਵੀ ਸਾਡੇ ਨਾਲ ਹੀ ਹੋ ਗਏ, ਜਿੱਦਾਂ ਹੁਣ 6-7 ਗੁਰਦੁਆਰਿਆਂ ਤੇ ਬੀਬੀ ਬਲਜੀਤ ਕੌਰ ਖਾਲਸਾ ਉਹਨਾਂ ਨੂੰ ਵੀ ਅਸੀਂ ਸੱਦਿਆ ਹੋਇਆ। ਉਹਨਾਂ ਨੇ ਹੋਣਾ ਟੋਰਲਾ ਗੁਰਦੁਆਰੇ 'ਚ। ਆਪਣੇ ਭਾਈ ਸਾਹਿਬ ਹੁਣੀ ਨਿਰਮਲ ਨਾਗਪੁਰੀ, ਹਾਂਜੀ ਨਿਰਮਲ ਸਿੰਘ ਨਾਗਪੁਰੀ, ਉਹ ਵੀ ਹੋ ਗਏ ਜੀ ਆਪਣੇ ਸੀਰੀਜ਼ ਗੁਰਦੁਆਰੇ। ਤੇ ਆਪਣੇ ਮਹਿਲ ਸਿੰਘ ਚੰਡੀਗੜ੍ਹ ਵਾਲੇ ਉਹਨਾਂ ਨੇ ਹੋਣਾ ਆਪਣੇ ਉੱਥੇ ਬ੍ਰੈਡਸ਼ਾਹ ਗੁਰਦੁਆਰਾ, ਵੈਸਟ ਸਾਈਡ ਗੁਰਦੁਆਰਾ। ਸੋ ਸਾਡੇ ਵੱਡੇ ਪ੍ਰੋਗਰਾਮ ਅਸੀਂ ਬੁੱਕ ਕੀਤੇ ਹੋਏ ਆ। ਜ਼ਰੂਰ ਤੁਸੀਂ ਆ ਕੇ ਵਿੱਚ ਸ਼ਾਮਲ ਹੋਏ, ਇਹਨਾਂ ਨੇ ਨਾਲ ਸਾਡੇ ਮਾਰਚ ਵੀ ਕਰਿਓ ਜ਼ਰੂਰ। ਬਿਲਕੁਲ। ਸੋ ਜਿੱਦਾਂ ਇਹਨਾਂ ਨੇ ਕਿਹਾ ਵੀ ਸਵੇਰੇ ਇੱਥੋਂ ਇਹਨਾਂ ਨੇ ਤੁਰਨਾ ਆ। 3 ਦਿਨ ਪਹਿਲਾਂ ਜਿਹੜੇ ਉਹ ਸ਼ੁਰੂਆਤ ਹੋਈ ਸੀ ਬੇਕਰਸਫੀਲਡ ਤੋਂ, ਅੱਜ ਇੱਥੇ ਪਹੁੰਚੇ ਆ। ਕਿਤੇ ਨਾ ਕਿਤੇ ਬਾਕੀ ਵੀ ਅਸੀਂ ਵੀ ਜਿਹੜਾ ਉਹ ਦੇਖਿਆ ਸੀ, ਪਰ ਅੱਜ ਡਲੀਨੋ ਦੀ ਸੰਗਤ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਹਨਾਂ ਨੇ ਉਹ ਸਾਰਾ ਮਹਿਣਾ ਜਿਹੜਾ ਉਹ ਦੂਰ ਕੀਤਾ ਆ। ਆਉਂਦਿਆਂ ਨੂੰ ਜੀ ਆਇਆਂ ਨੂੰ ਕਰਨ ਦੇ ਲਈ
ਇਸ ਮਾਰਚ ਨੂੰ ਹੋਰ ਚੜ੍ਹਦੀ ਕਲਾ ਦੇ ਵਿੱਚ ਕਰਨ ਦੇ ਲਈ ਉਹ ਇੱਥੇ ਮੌਜੂਦ ਸੀਗੇ। ਤੁਸੀਂ ਦੇਖ ਸਕਦੇ ਆ ਵੀ ਸਾਡੀਆਂ ਬੀਬੀਆਂ, ਭੈਣਾਂ, ਮਾਵਾਂ, ਸਾਰੇ ਜਾਣੇ, ਵੀਰ ਜਿਹੜੇ ਆ, ਭਰਾ ਆ, ਬਜ਼ੁਰਗ ਆ, ਉਹ ਸਾਰੇ ਇੱਥੇ ਜੀ ਆਇਆਂ ਨੂੰ ਕਰਨ ਦੇ ਲਈ ਇੱਥੇ ਡਲੀਨੋ ਪਹੁੰਚੇ ਆ। ਸੋ ਡਲੀਨੋ ਤੋਂ ਸਬਕ ਲੈਂਦੇ ਹੋਏ ਗਾਂ ਵੀ ਜਿੰਨੇ ਵੀ ਗੁਰੂ ਘਰ ਆਈਆਂ ਜਾਂ ਜਿੱਥੇ ਜਿੱਥੇ ਵੀ ਆ, ਉਹਨਾਂ ਸਾਰਿਆਂ ਨੂੰ ਅਸੀਂ ਬੇਨਤੀ ਕਰਦੇ ਵੀ ਇਸੇ ਤਰੀਕੇ ਦੇ ਨਾਲ ਚੜ੍ਹਦੀ ਕਲਾ ਦੇ ਵਿੱਚ ਇਸ ਮਾਰਚ ਨੂੰ ਆਪਾਂ ਸੈਕਰਾਮੈਂਟੋ ਤੱਕ ਜਿਹੜਾ ਉਹ ਪਹੁੰਚਾਉਣਾ ਆ। ਸੋ ਡਲੀਨੋ ਦੀਆਂ ਸੰਗਤਾਂ ਜੇ ਕੁਛ ਸਾਡੇ ਨਾਲ ਸਾਂਝ ਪਾਉਣਾ ਚਾਹੁੰਦੇ ਆ, ਕੁਛ ਜਿਹੜਾ ਉਹ ਕਹਿਣਾ ਚਾਹੁੰਦੇ ਆ। ਇੱਕ ਡਲੀਨੋ ਦੀ ਸੰਗਤ ਲਈ ਜੈਕਾਰਾ ਬੋਲੇ ਸੋਨਿਹਾਲ ਜੀ। ਸੋ ਡਲੀਨੋ ਗੁਰੂ ਘਰ ਉਹਨਾਂ ਦੇ ਜਿਹੜੇ ਸਕੱਤਰ ਸਾਹਿਬ ਨੇ ਉਹ ਆਪਣੇ ਨਾਲ ਜੁੜੇ ਆ। ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਕੀ ਨਾਮ ਹੈ ਜੀ ਤੁਹਾਡਾ? ਰਣਬੀਰ ਸਿੰਘ ਭੱਟੀ। ਸੋ ਰਣਬੀਰ ਸਿੰਘ ਭੱਟੀ ਜੀ, ਸੋ ਸਭ ਤੋਂ ਪਹਿਲਾਂ ਤਾਂ ਤੁਹਾਡਾ ਧੰਨਵਾਦ ਵੀ ਤੁਸੀਂ ਇਸ ਮਾਰਚ ਨੂੰ ਚੜ੍ਹਦੀ ਕਲਾ ਦੇ ਵਿੱਚ ਹੋਰ ਕਰਨ ਦੇ ਲਈ, ਇਹਨਾਂ ਦੀ ਹੌਸਲਾ ਅਫਜ਼ਾਈ ਕਰਨ ਦੇ ਲਈ ਸੰਗਤ ਸਮੇਤ ਜਿਹੜੇ ਤੁਸੀਂ ਇਹਨਾਂ ਨੂੰ ਜੀ ਆਇਆਂ ਨੂੰ ਆਖਿਆ। ਅਸੀਂ ਤਾਂ ਧੰਨਵਾਦ ਕਰਦੇ ਹਾਂ ਜੀ ਜੈਕਾਰਾ ਮੂਵਮੈਂਟ ਤੇ ਉਹਨਾਂ ਦੇ ਜਿਹੜੇ ਸਹਿਯੋਗੀ ਆ ਸਾਰੇ, ਉਹ ਚੱਲ ਕੇ ਇੱਥੇ ਆਏ ਆ ਤੇ ਸਾਡਾ ਫਰਜ਼ ਬਣਦਾ ਵੀ ਉਹਨਾਂ ਨੂੰ ਵੈਲਕਮ ਜ਼ਰੂਰ ਕੀਤਾ ਜਾਵੇ। ਤੇ ਸਾਰੀ ਸੰਗਤ ਦਾ ਵੀ ਇਹੀ ਆ ਵੀ ਜੇ ਕੋਈ ਚੱਲ ਕੇ ਆਉਂਦਾ ਤਾਂ ਆਪਾਂ ਉਹਦਾ ਵੈਲਕਮ ਕਰਨਾ ਜੀ। ਸੋ ਬੜੀ ਵਧੀਆ ਗੱਲ ਆ। ਕੱਲ ਨੂੰ ਫਿਰ ਸਵੇਰ ਨੂੰ ਤੁਸੀਂ ਵੀ ਨਾਲ ਥੋੜਾ ਜਿਹਾ ਚੱਲੂਗੇ? ਸ਼ੋਰ ਜੀ, ਵੀ ਵਿਲ ਵਾਕ ਵਿਦ them। ਠੀਕ ਆ, ਜਿੰਨਾ ਵੀ ਕਰ ਸਕੇ ਉਹਨਾਂ ਜ਼ਰੂਰ ਕਰਾਂਗੇ ਵਾਕ। ਬਿਲਕੁਲ ਬਿਲਕੁਲ। ਸੋ ਦੇਖੋ, ਸ਼ਹੀਦਾਂ ਦੇ ਨਾਲ ਚੱਲਣਾ ਹੈ, ਸ਼ਹੀਦਾਂ ਦੇ ਨਾਮ ਦੇ ਉੱਤੇ ਆ, ਸ਼ਹੀਦਾਂ ਨੂੰ ਯਾਦ ਕਰਦੇ ਹੋਏ ਜਿਹੜੀ ਮਾਰਚ ਆ। ਸੋ ਸ਼ਹੀਦਾਂ ਦਾ ਪਹਿਰੇ ਦੀ ਗੱਲ ਹੁੰਦੀ ਆ ਹਮੇਸ਼ਾ, ਸ਼ਹੀਦਾਂ ਦੇ ਨਾਲ ਜਿਹੜੀ ਉਹ ਚੱਲਦੇ ਆ। ਸੋ ਇਹ ਵਾਕ ਉਹਨਾਂ ਦੇ ਲਈ ਆ, ਉਹਨਾਂ ਦੇ ਨਾਲ ਆ। ਸੋ ਇਹ ਜ਼ਰੂਰੀ ਹੈ ਇਸ ਮਾਰਚ ਨੂੰ ਆਪਾਂ ਸੈਕਰਾਮੈਂਟੋ ਤੱਕ ਇੱਕ ਬਹੁਤ ਵੱਡੇ ਜਿਹੜੇ ਆ ਜਥੇ ਦੇ ਵਿੱਚ ਤਬਦੀਲ ਕਰਕੇ ਉੱਥੇ ਤੱਕ ਜਿਹੜਾ ਪਹੁੰਚਾਈਏ। ਮੈਂ ਦੇਖ ਰਿਹਾ ਸਾਡੇ ਡਲੀਨੋ ਦੇ ਅਸੈਂਬਲੀ ਮੈਂਬਰ ਜਿਹੜੇ ਆ ਜਸਮੀਤ ਕੌਰ ਬੈਂਸ ਜੀ, ਉਹ ਵੀ ਇੱਥੇ ਪਹੁੰਚ ਚੁੱਕੇ ਆ। ਉਹਨਾਂ ਨੂੰ ਵੀ ਅਸੀਂ ਜੀ ਆਇਆਂ ਨੂੰ ਆਖਦੇ ਹਾਂ। ਸਤਿ ਸ਼੍ਰੀ ਅਕਾਲ। ਸੋ ਅਸੈਂਬਲੀ ਵੂਮਨ ਡਾਕਟਰ ਜਸਮੀਤ ਕੌਰ ਬੈਂਸ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਡਾਕਟਰ ਬੈਂਸ, 3 ਦਿਨ ਪਹਿਲਾਂ ਤੁਸੀਂ ਅਰਦਾਸ ਕਰਕੇ ਇਸ ਮਾਰਚ ਨੂੰ ਰਵਾਨਗੀ ਕੀਤੀ, ਪ੍ਰਮਾਤਮਾ ਦੀ ਓਟ ਆਸਰਾ ਲੈ ਕੇ ਸ਼ੁਰੂਆਤ ਕੀਤੀ। ਅੱਜ ਤੀਸਰਾ ਦਿਨ ਆ, ਤੁਹਾਡੇ ਜਿਹੜੇ ਅਸੈਂਬਲੀ ਹਲਕੇ ਦੇ ਵਿੱਚ ਪਹੁੰਚੇ ਆ। You know what, ਬਹੁਤ ਖੁਸ਼ੀ ਦੀ ਮੌਕਾ ਹੈ ਕਿ ਅਸੀਂ ਸਾਰੇ, I mean you guys have been walking for how many days now? 3 days। 3 ਦਿਨ ਹੋ ਗਏ ਨੇ ਤੇ ਮੈਂ ਉਹੀ ਅਰਦਾਸ ਕੀਤੀ ਸੀ ਕਿ ਸਫਲਤਾ ਬਖਸ਼ੋ ਤੇ ਇਹੀ ਉਮੀਦ ਨਿਕਲੇ ਕਿ ਇਹ ਜਨਮ ਤੁਹਾਰੀ ਲਿਖਾ ਹੈ ਰੱਬਾ। ਤੇ ਉਹੀ ਉਮੀਦ ਨਾਲ ਅਸੀਂ ਇਹ ਸ਼ੁਰੂ ਕੀਤਾ ਆ। And I'm looking forward to more and more days, the awareness that's created. Jo mata pass hoi si, I think, California history ch pehli var mata not just passed but unanimously bipartisan. It was such a big moment ke lokan nu ona di akhi khul ke ਉਹਨਾਂ ਨੂੰ they realize that there's something happening here. The ਜਦੋਂ transnational repression bill failed to get through Senator Probst, I was disappointed. I remember talking to Nandi, ਤੁਹਾਡੇ ਨਾਲ ਵੀ ਗੱਲ ਕੀਤੀ ਸੀ ਮੈਂ। It was disappointing, but ਇਹ ਸਾਡੀ ਲੜਾਈ ਆ। This is what we're here for. I guess ਕਿਉਂਕਿ 1984 ਦੇ ਮਤਾ passed so successfully that I wasn't expecting it. But you know what? Thank you ਸਾਰਿਆਂ ਦੀ support, because ਕੱਲਾ ਬੰਦਾ ਕਰ ਨਹੀਂ ਸਕਦਾ ਇਹੋ ਜਿਹਾ। You need to have the full support of a community, and this march and everything that this movement is doing, I can't do it alone. So thank you guys. Thank you to Jekara. Thank you to everyone that's been walking. As a doctor, I'm a little concerned about the heat. Thank you. Make sure you are drinking water and keeping healthy. Sikh community is so blessed to have such great leaders. And I remember I was so upset when TNR failed to pass, but thank you. Thank you for giving me hope. Thank you for giving me inspiration at a time that we're not going to give up. And sometimes that's what it's all about. You continue fighting and you just get tired sometimes. But I've realized my community is not going to let me get tired. So thank you so much. And thank you for all the support. ਬਿਲਕੁਲ। ਸੋ ਸਿੱਖਾਂ ਦੇ ਹਿੱਸੇ ਆਈ ਹੈ ਇਹ ਚੀਜ਼। ਪੰਜਾਬੀ ਕਹਿੰਦੇ ਨੇ ਪੰਜਾਬ ਦੇ ਜੰਮਦਿਆਂ ਨੂੰ ਨਿਤ ਮੁਹਿੰਮਾਂ। ਸੋ ਇਹ ਮੁਹਿੰਮ ਆਪਣੀ, ਇਹ ਸਾਰਿਆਂ ਦੀ ਸਾਂਝੀ ਮੁਹਿੰਮ ਆ ਤੇ ਇਹੀ ਆਪਾਂ ਬੇਨਤੀ ਕਰਦੇ ਹਾਂ ਵੀ ਸਾਰੇ ਜਾਣੇ ਵੱਧ ਚੜ ਕੇ ਜਿਹੜਾ ਇਸ ਦੇ ਵਿੱਚ ਯੋਗਦਾਨ ਪਾਓ। ਆਓ ਹੁਣ ਇਸ ਤੋਂ ਬਾਅਦ ਦੇ ਵਿੱਚ ਆਪਾਂ ਦੀਵਾਨ ਵੱਲ ਨੂੰ ਵੱਧਦੇ ਹਾਂ। ਸਾਰੀਆਂ ਜੁੜੀਆਂ ਸੰਗਤਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਇੱਕ ਜਿਹੜਾ ਜੀ ਫਿਰ ਜਕਾਰਾ ਛੱਡ ਦਿਓ ਜੀ, ਬੋਲੇ ਸੋ ਨਿਹਾਲ। ਤੇ ਕੱਲ ਨੂੰ ਸਵੇਰ ਨੂੰ ਇੱਥੋਂ 7:30 ਵਜੇ ਤੋਂ 8 ਵਜੇ ਦੇ ਵਿੱਚ ਜਿਹੜੀ ਮਾਰਚ ਇਸ ਨੇ ਪਿਕਸਲੀ ਵੱਲ ਨੂੰ ਰਵਾਨਗੀ ਭਰਨੀ ਆ। ਸੋ ਜਿਹੜੇ ਵੀ ਦੇਖ ਰਹੇ ਆ, ਸੁਣ ਰਹੇ ਆ, ਉਹਨਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਸਵੇਰੇ ਡਲੀਨੋ ਗੁਰੂ ਘਰ ਵਿਖੇ ਐਟਲੀਸਟ ਸ਼ੁਰੂਆਤ ਵੇਲੇ ਤੁਸੀਂ ਨਾਲ 1-2 ਮੀਲ ਘੱਟੋ ਘੱਟ ਚੱਲੋ। ਜਿਹੜਾ ਲੰਬਾ ਵੀ ਚੱਲਣਾ ਚਾਹੁੰਦੇ ਆ ਉਹ ਵੀ ਨਾਲ ਇਸ ਦੇ ਵਿੱਚ ਜਿਹੜਾ ਉਹ ਜ਼ਰੂਰ ਯੋਗਦਾਨ ਪਾਓ। ਇਹਨਾਂ ਦੇ ਨਾਲ ਸਮਾਪਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਕਿ ਹਮੇਸ਼ਾ ਸਿੱਖਾਂ ਦੇ ਆਵਾਜ਼ ਦੇ ਲਈ ਬੁਲੰਦ ਨੇ। ਜਦੋਂ ਵੀ ਇਹਨਾਂ ਦੇ ਤੁਸੀਂ ਪ੍ਰੋਗਰਾਮ ਸੁਣੋਗੇ, ਇਹ ਸਿੱਖਾਂ ਦੇ ਪ੍ਰਤੀ ਆਪਣਾ ਜੋ ਵੀ ਪ੍ਰੋਬਲਮਸ ਨੇ ਆ ਰਹੀਆਂ ਨੇ ਸਿੱਖਾਂ ਪ੍ਰਤੀ, ਜੋ ਇਹ ਇਨਫੋਰਮੇਸ਼ਨ ਆਪਣੀ ਦੇਣੀ ਚਾਹੁੰਦੇ ਨੇ, ਜਦੋਂ ਤੁਸੀਂ YouTube ਖੋਲੋਗੇ ਤੇ ਇਹਨਾਂ ਦਾ ਜ਼ਰੂਰ ਕੋਈ ਨਾ ਕੋਈ ਉੱਤੇ ਟੌਪਿਕ ਚੱਲ ਰਿਹਾ ਹੁੰਦਾ ਹੈ। ਅਸੀਂ ਇਹਨਾਂ ਦੇ ਬਹੁਤ ਧੰਨਵਾਦੀ ਹਾਂ ਕਿ ਸਾਡੇ ਕੋਲ ਕੋਈ ਤਾਂ ਚੈਨਲ ਹੈ ਜਿਹੜੀ ਕਿਸੇ ਕੌਮ ਦੀ ਗੱਲ ਕਰ ਸਕਦਾ। ਤੇ ਸਿੱਖ ਕੌਮ ਦੀ ਗੱਲ ਵੀ ਨਹੀਂ ਕਰਦੇ ਆ, ਨਾਲ ਆਜ਼ਾਦੀ ਦੀ ਵੀ ਗੱਲ ਕਰਦੇ ਆ। ਤੇ ਇੱਥੇ ਹੋਰ ਵੀ ਬੜੇ ਚੈਨਲ ਨੇ ਚੱਲਦੇ ਆ, ਰੇਡੀਓ ਵੀ ਚੱਲਦੇ ਨੇ, ਆਪਣਾ ਪ੍ਰੋਗਰਾਮ ਕਰਦੇ ਆ। ਉਹਨਾਂ ਨੇ ਜਰੀਆ ਬਣਾਇਆ ਹੋਇਆ ਆਪਣਾ ਕੋਈ ਨਾ ਕੋਈ। ਪਰ ਇਹ USA ਰੇਡੀਓ, ਪੰਜਾਬੀ ਰੇਡੀਓ ਜਿਹੜਾ ਇਹ ਵਧਾਈ ਦਾ ਪਾਤਰ ਆ ਕਿ ਜਿੱਥੇ ਸਿੱਖ ਕੌਮ ਦੀ ਗੱਲ ਕਰਦਾ ਹੈ ਉੱਥੇ ਸਿੱਖ ਕੌਮ ਦੀ ਆਜ਼ਾਦੀ ਦੀ ਵੀ ਗੱਲ ਕਰਦਾ ਹੈ। ਜਗਾਰਾ ਮੂਵਮੈਂਟ ਦੇ ਜਿਹੜੇ ਆਪਣੇ ਭਾਈ ਸਾਹਿਬ ਅਜੀਤ ਸਿੰਘ ਜੀ, ਨੌਜਵਾਨ ਜਿਹਨਾਂ ਦੇ ਅੱਜ ਆਪਾਂ ਦਰਸ਼ਨ ਵੀ ਕੀਤੇ ਸਾਰਿਆਂ ਨੇ ਇੱਥੇ। ਕਈ ਵਾਰ ਇਹਨਾਂ ਦੀਆਂ ਫੋਟੋ ਤਾਂ ਦੇਖੀਆਂ ਸੀ, ਇਹਨਾਂ ਦੇ ਦਰਸ਼ਨ ਵੀ ਹੋਏ ਨੇ। ਤੇ ਇਹਨਾਂ ਦੇ ਬਹੁਤ ਧੰਨਵਾਦੀ ਆ ਵੀ ਇਹਨਾਂ ਨੇ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਆ, ਜਿਹੜੀ ਆਉਣ ਵਾਲੀ ਜਨਰੇਸ਼ਨ ਨੂੰ ਵੀ ਇਸ ਪਾਸੇ ਲਾਇਆ ਵੀ ਜਿੱਥੇ ਸਿੱਖ ਕੌਮ ਦੀ ਗੱਲ ਹੁੰਦੀ ਰਹੇ ਤੇ ਸਿੱਖ ਕੌਮ ਆਪਣੀ ਬੁਲੰਦੀਆਂ ਵੱਲ ਪਹੁੰਚ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹੀ ਗੁਰਦੁਆਰਾ ਮੈਂ ਇੱਥੇ ਆਉਂਦੀ ਹੁੰਦੀ ਸੀ ਜਦੋਂ ਮੈਂ ਬੱਚੀ ਹੁੰਦੀ ਸੀ। ਤੇ ਇਹੀ ਗੁਰਦੁਆਰਾ ਜਦੋਂ ਮੈਂ ਖੜੀ ਸੀ, ਇੱਥੇ ਹੀ ਖੜੀ ਸੀ ਮੈਂ, ਜਦੋਂ ਮੈਂ ਆਖਿਆ ਸੀ ਸਾਰੀ ਸੰਗਤਾਂ ਨੂੰ, ਮੈਂ ਆਖਿਆ ਸੀ ਕਿ ਮੈਂ ਕੈਂਪੇਨ ਚਲਾ ਰਹੀ ਹਾਂ ਤੇ 1984 ਦੀ ਇਨਸਾਫ ਮੰਗਣਾ ਚਾਹੁੰਦੀ ਹਾਂ। ਤੇ ਮੈਂ ਇੱਥੇ ਖੜ ਕੇ ਸਾਰਿਆਂ ਨੂੰ ਆਖਿਆ ਸੀ ਕਿ ਪਲੀਜ਼ ਮੈਨੂੰ ਸਪੋਰਟ ਕਰਿਓ, ਕਿਉਂਕਿ ਜੋ ਸਾਡੇ ਨਾਲ ਹੋਇਆ ਸੀ 40 ਸਾਲ ਪਹਿਲਾਂ, ਉਹ ਇੱਕ ਟਾਈਮ ਪੀਰੀਅਡ ਸੀ ਜਦੋਂ ਸਾਡੀ ਆਵਾਜ਼ ਨਿਕਲੀ ਨਹੀਂ ਸੀ। 3 ਦਿਨਾਂ 'ਚ ਬਹੁਤ ਲੋਕੀ ਸ਼ਹੀਦ ਹੋਏ ਸੀ। ਇੰਡੀਅਨ ਗਵਰਨਮੈਂਟ ਨੇ ਇਹੀ ਉਹਨਾਂ ਨੇ ਆਖਿਆ ਸੀ that we're going to destroy the Sikh community. And the question is, ਉਹੀ ਚੀਜ਼ ਫਿਰ ਹੋ ਰਹੀ ਹੈ। ਮੈਂ ਇੱਥੇ ਖੜ ਕੇ ਇਹੀ ਮੰਗ ਕੀਤੀ ਸੀ ਕਿ ਸਾਰੇ ਜਾਣੇ ਯੂਨਿਟੀ ਨਾਲ ਮੇਰੇ ਸਪੋਰਟ ਕਰਕੇ ਮੇਰੇ ਨਾਲ ਖੜੋ ਤੇ ਅਸੀਂ ਜਾ ਕੇ ਇਨਸਾਫ ਮੰਗੀਏ। ਤੇ ਮੇਰੇ ਪਹਿਲੇ ਹੀ ਸਾਲ 'ਚ ਮੈਂ ਮਤਾ ਪਾਸ ਕੀਤੀ ਸੀ ਕਿ ਜੋ ਹੋਇਆ ਸੀ 1984 ਉਹ ਇੱਕ ਪ੍ਰੋਗਰਾਮ ਰਾਇਟ ਨਹੀਂ ਸੀ। In fact, it was a genocide. ਕਿਉਂਕਿ 5 ਸਾਲ ਉਸ ਤੋਂ ਪਹਿਲਾਂ ਉਹਨਾਂ ਨੇ ਕੋਸ਼ਿਸ਼ ਕੀਤੀ ਸੀ ਕਿ 1984 ਦੀ ਨਸਲਕੁਸ਼ੀ ਦੀ ਮਤਾ ਪਾਸ ਕਰਨਾ, ਪਰ ਉਹ ਹੋਈ ਨਹੀਂ ਸੀ ਕਿਉਂਕਿ ਉਸ ਮੋਮੈਂਟ ਤੇ ਸਾਡੇ ਕਮਿਊਨਿਟੀ ਤੇ ਕੋਈ ਰਿਪਰੈਜ਼ੈਂਟੇਸ਼ਨ ਬਣੀ ਨਹੀਂ ਸੀ। ਤੇ ਇੰਡੀਅਨ ਗਵਰਨਮੈਂਟ ਦਾ ਫੋਨ ਪ੍ਰੈਸ਼ਰ ਪਾ ਕੇ ਉਹਨਾਂ ਨੇ ਉਹ ਲਫ਼ਜ਼ ਜੋ ਨਸਲ ਖੁਸ਼ੀ ਸੀ ਉਹ ਮਿਟਾਤਾ ਸੀ 2015 ਚ। ਜਦ ਮੈਂ ਗਈ ਸੀ ਉੱਥੇ, ਮੈਂ ਆਪਣੀ ਸਟਾਫ ਕਲੈਰਬੈਲ ਗੁਟੀਅਰਸ ਇਜ਼ ਮਾਈ ਫੀਲਡ ਰੈਪ ਇੱਥੇ ਰਹਿੰਦੀ ਆ। ਜਦੋਂ ਮੈਂ ਆਪਣੀ ਟੀਮ ਅਸੈਂਬਲ ਕਰਨ ਲੱਗੀ ਸੀ, ਮੈਂ ਇਹਨਾਂ ਨੂੰ ਇਹੀ ਆਖਿਆ ਸੀ ਕਿ ਮੇਰੀ ਇੱਕ ਇਸ ਸਾਲ ਦੀ ਮੈਂ ਮਤਾ ਪਾਸ ਕਰਾਉਣਾ ਚਾਹੁੰਦੀ ਹਾਂ and I'm going to do it and I'm going to do it quietly and I'm going to do it fast ਕਿ ਲੋਕਾਂ ਨੂੰ ਪਤਾ ਹੀ ਨਹੀਂ ਲੱਗੇ।
I didn't even tell Jakarta. I remember Nandeep the phone. I said, "You've done it. Oh my gosh." And I said, "You know what? We'll do victory later. Right now, we have to focus on getting this passed." ਉਸ ਤੋਂ ਬਾਅਦ ਜੋ ਹਾਲਾਤ ਪੈਦਾ ਹੋਏ ਨੇ ਸਾਡੇ ਕਮਿਊਨਿਟੀ ਦੇ ਮੈਂ ਕਦੀ ਸੋਚਿਆ ਹੀ ਨਹੀਂ ਸੀ ਜੋ ਹੋ ਰਿਹਾ ਇਸ ਮੋਮੈਂਟ ਤੇ it's in direct opposition of the 1984 genocide resolution. जद 4 आदमी मेरे दफ्तर च आन के मैनू आख्या सी कि we're going to do everything in our power to get rid of you. We're doing a fundraiser for your opponent and we're going to make sure that we're going to continue doing it, and on top of that, we're going to get rid of you. मैं फिर उस मोमेंट पे पूछा सी मैनू दसो कि मेरी प्रॉब्लम की है थोड़े मेरे नाल प्रॉब्लम की है उस मोमेंट पे कहंदे सी oh we don't like the caste bill, we don't like that, we don't like this. मैं क्या वो मैनू गल करो कि प्रॉब्लम की है caste bill now, if it's the caste bill, if it's transnational repression, if it's a genocide, what is the problem? Why is there so much anger for justice against people getting justice? Te us moment te he lafz unhone use kite si Sikh community was created to protect Hindus. There's no reason for them anymore. And the problem is, there are many different levels of every religion. Har ek religion de extremism hunde ne, middle hunde ne, there's different levels. Te ajkal jo uthiya against the Sikh community, labeling Sikh community members as terrorists, labeling people as terrorist sympathizer. That was the word that was used against me recently. I'm sorry. I'm asking for justice for a period where you had an attempt to destroy my community in 3 days. Who's the terrorist? Where is the terrorism? And the question is, what is the future of the Sikh community? If we don't unite, we don't bring awareness, sadi jo future hai, oh kithe honi? Je asi India to aan ke ithe America aan, but ithe bhi they're going to follow us and start labeling us as terrorists. Where do we go from here? ਤੇ ਮੈਂ ਕਈ ਵਾਰੀ ਸੋਚਦੀ ਹਾਂ ਜੇ ਮੈਂ ਉਹ ਇਲੈਕਸ਼ਨ ਨਹੀਂ ਜਿੱਤਦੀ ਤੇ ਇਹ ਜੋ ਹਾਲਾਤ ਬਣੇ ਨੇ if there was no ਆਵਾਜ਼ from the Sikh community at the capital, what could have happened today? There's evidence ਕਿ ਉਹਨਾਂ ਨੇ ਪੈਸੇ ਦੇ ਕੇ ਇੱਕ ਸਿੱਖ ਬੰਦੇ ਨੂੰ ਮਾਰਿਆ ਸੀ ਕੈਨੇਡਾ 'ਚ, assassinated. 3 attempt ਹੋਏ ਸੀ ਇੱਥੇ ਅਮਰੀਕਾ, 2 ਇੱਥੇ ਕੈਲੀਫੋਰਨੀਆ 'ਚ। ਸਾਡਾ ਫਿਊਚਰ ਕਿੱਥੇ ਹੈ? Where is our future? What's going to happen to our community? And I was the first elected official in the capital to go on record and call out the Indian government and say what happened in 1984 was not a riot, it was not a pogrom, it indeed was an attempt by the Indian government to destroy the Sikh community. And there's never been an elected official in the capital to say that on record. Us moment da jo minu sahi lagya si main oh akhya, I didn't realize what was going to happen after that. And I'm going to continue. When jadon transnational repression da bill aaya si and that got stopped, I was a little disappointed. I was very disappointed.
I didn't know, where do I go now? What do I do? But I had support from a community. ਤੁਹਾਡੇ ਸਾਰਿਆਂ ਦੇ support ਨਾਲ the next day I called Congressman Adam Schiff. And I said, Congressman Schiff, they killed my transnational repression bill. What happened? What's going on? I didn't expect that. I said, I didn't expect that either. And I said, there's questionnaires out there labeling me as a terrorist sympathizer because of that bill. Do you know what his response was? Well, Jasmeet, I'm standing with you. They're going to call you a terrorist sympathizer. I guess they're going to call me one too, because I'm going to introduce, and I'm going to pick that baton up, and I'm going to introduce it in Congress. And just 2 weeks ago, he introduced the very same bill, and he made sure that it labeled India by name. That's the power of having representation. Ehi awaaz hai, representation. Jo ithe haar hui hai, uthe jaake jeet hovegi. And even bigger at the federal level. And I am so appreciative of his work. I'm so appreciative that he stood with me at a time where I didn't know what the future was going to hold. So transnational repression bill has not died. It's living. It's living in Congress at a much higher level. And the Sikh community has many allies. We are not alone. We are not confused. We are not terrorists. We are a community of love and peace and unity, and nobody can take that from us. So the congratulations is not for me. The congratulations is to the community. It's to organizations like Jakarta for organizing this awareness march. It goes to other people in this Gurdwara that have hosted us today, kyunki thode naal hi assi eh kar sakde, koi kalla banda eh kam nahi kar sakda si. So ਸਾਰਿਆਂ ਦੀ ਬਹੁਤ ਸ਼ੁਕਰੀਆ ਦਾ, ਪਰ ਮੇਰੀ ਇੱਕ ਬੇਨਤੀ ਹੈ ਸਾਰਿਆਂ ਨਾਲ, ਛੋਟੇ ਛੋਟੇ ਲੜਾਈਆਂ ਛੱਡ ਦਿਓ, ਕਿਉਂਕਿ ਇਸ ਮੋਮੈਂਟ ਤੇ, in this moment in history, ਸਾਡੀ ਲੜਾਈ ਬਹੁਤ ਵੱਡੀ। ਅਗਰ ਅਸੀਂ ਛੋਟੀ ਛੋਟੀਆਂ ਲੜਾਈਆਂ ਨਾਲ ਲੜੀ ਜਾਵਾਂਗੇ, ਉਹ ਵੱਡੀ ਲੜਾਈ ਜੋ ਹੋਣ ਲੱਗੀ ਹੈ, ਜੋ ਹੋ ਰਹੀ ਹੈ, we're gonna lose that. So please, ਸਾਰਿਆਂ ਨੂੰ, ਗੁਰਦੁਆਰਿਆਂ ਨੂੰ ਏਕਤਾ ਨਾਲ ਜੁੜੋ, and please focus on the big fight at hand. ਛੋਟੀਆਂ ਛੋਟੀਆਂ ਲੜਾਈਆਂ ਛੱਡ ਦਿਓ, ਕਿਉਂਕਿ we have a future to fight for. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਸਾਰਿਆਂ ਨੇ ਜਸਮੀਤ ਕੌਰ ਬੈਂਸ ਜੋ ਕਿ ਅਸੈਂਬਲੀ ਮੈਂਬਰ ਆ, ਉਹਨਾਂ ਬਾਰੇ ਹੁਣ ਕੋਈ ਦੱਸਣ ਦੀ ਲੋੜ ਨਹੀਂ ਰਹੀ, ਕਿਉਂਕਿ ਉਹਨਾਂ ਨੇ ਜੋ 1-2 ਸਾਲ 'ਚ ਕੰਮ ਕੀਤੇ ਆ, ਸ਼ਾਇਦ ਉਹ ਇਸ ਜਗ੍ਹਾ ਤੇ ਨਾ ਜਾਂਦੇ, ਕੈਪੀਟਲ ਦੇ ਵਿੱਚ ਕਦੇ ਵੀ ਨਹੀਂ ਸੀ, ਨਾ ਆਪਾਂ ਨੂੰ ਪਤਾ ਲੱਗਣਾ ਸੀ, ਨਾ ਹੋ ਸਕਦੇ ਸੀ। ਅਸੀਂ ਇਹਨਾਂ ਦੇ ਅਤੀ ਧੰਨਵਾਦੀ ਹਾਂ ਜਿਨ੍ਹਾਂ ਨੇ ਕਿ ਸਿੱਖ ਕੌਮ ਦੇ ਨਾਲ ਇੱਕ ਗੱਲ ਤੇ ਪਹਿਰਾ ਦਿੱਤਾ। ਜਿਹੜਾ ਟਰਾਂਸਨੈਸ਼ਨਲ ਰਿਪਰੈਜ਼ੈਂਟੇਸ਼ਨ ਦਾ ਅੱਜ ਮੁੱਦਾ ਆ, ਉਹ ਹੁਣ ਨੈਸ਼ਨਲ ਲੈਵਲ ਤੇ ਆ ਗਿਆ ਹੈ। ਆਪਾਂ ਹਜੇ ਬਹੁਤ ਪਿੱਛੇ ਆ, ਸੁੱਤੇ ਪਏ ਲੱਗਦਾ ਮੈਨੂੰ ਇਸ ਤਰ੍ਹਾਂ। 2-3 ਵੀਕਾਂ ਦੀ ਗੱਲ ਹੀ ਆ, ਸਿੱਖਾਂ ਤੇ ਇੱਕ ਬਹੁਤ ਵੱਡਾ ਲੈਵਲ ਲੱਗ ਗਿਆ। ਜਿਹੜੇ ਮੈਂ ਕਿਸੇ ਧਰਮ ਦੇ ਵਿਰੁੱਧ ਨਹੀਂ ਕਹਿ ਰਿਹਾ, ਪਰ ਹਿੰਦੂ ਜਥੇਬੰਦੀਆਂ ਨੇ ਸਾਰੀਆਂ ਏਜੰਸੀਆਂ ਨੂੰ ਇਕੱਠਾ ਕਰਕੇ ਇਹ ਦੱਸਣ ਦੀ ਕੋਸ਼ਿਸ਼ ਕੀਤੀ ਆ ਵੀ ਜਿਹੜੇ ਗੁਰੂ ਘਰ ਗੁਰਦੁਆਰਾ ਸਾਹਿਬ ਜਿੰਨੇ ਆ ਕੈਲੀਫੋਰਨੀਆ ਦੇ, ਇਹ ਡਰੱਗ ਦੇ ਅੱਡੇ ਤੇ ਟੈਰਰਿਸਟ ਤਿਆਰ ਕਰ ਰਹੇ ਨੇ। ਇਹ ਜਦੋਂ ਇਹ ਗੱਲ ਮੀਡੀਆ ਵਿੱਚ ਆਵੇਗੀ ਜਾਂ ਉਹ ਜਿਹੜੀਆਂ ਗਵਰਨਮੈਂਟ ਦੀਆਂ ਏਜੰਸੀਆਂ ਨੂੰ ਪਤਾ ਲੱਗੇਗਾ ਤਾਂ ਉਹ ਆਪਣੇ ਬਾਰੇ ਕੀ ਸੋਚਣਗੇ।
ਇੱਕ ਬਹੁਤ ਵੱਡਾ ਚੈਲੰਜ ਹੈ ਸਿੱਖਾਂ ਵਾਸਤੇ ਇਸ ਟਾਈਮ ਵੀ ਆਪਾਂ ਇਸ ਨਾਲ ਕਿਸ ਤਰ੍ਹਾਂ ਹਾਊ ਵੀ ਕੈਨ ਫਾਈਟ ਇਟ। ਜੇ ਆਪਾਂ ਸੁੱਤੇ ਰਹਿ ਗਏ, ਆਉਣ ਵਾਲੀ ਆਪਣੀ ਜਨਰੇਸ਼ਨਾਂ ਨੂੰ ਇਹਦਾ ਮੁੱਲ ਚੁਕਾਉਣਾ ਪਏਗਾ। ਤੇ ਇਸ ਦੇ ਲਈ ਹਰ ਇੱਕ ਸਿੱਖ ਦਾ ਫਰਜ਼ ਬਣਦਾ ਉਹ ਆਪਣੀ ਆਵਾਜ਼ ਨੂੰ ਬੁਲੰਦ ਕਰੇ। ਆਪਾਂ ਆਪਣੀ ਲੌਬੀ ਤਿਆਰ ਕਰੀਏ, ਕੌਂਸਲ ਮੈਂਬਰ, ਅਸੈਂਬਲੀ ਮੈਂਬਰ, ਜਿੱਥੇ ਵੀ ਆਪਣਾ ਕੋਈ ਕਾਂਗਰਸਮੈਨ, ਆਪਣੇ ਬੰਦੇ ਤਿਆਰ ਕਰੀਏ, ਆਪਣੀ ਕਮਿਊਨਿਟੀ ਨੂੰ ਅੱਗੇ ਲੈ ਕੇ ਜਾਈਏ, ਆਉਣ ਵਾਲੀ ਜਨਰੇਸ਼ਨ ਨੂੰ ਅੱਗੇ ਲੈ ਕੇ ਜਾਈਏ, ਤਾਂ ਕਿ ਆਪਣੇ ਆਉਣ ਵਾਲੀ ਜਿਹੜੀ ਆ ਪੀੜਾ ਆ ਉਹਨੂੰ ਦੂਰ ਕੀਤਾ ਜਾ ਸਕੇ। ਕਿਉਂਕਿ ਅੱਜ ਦਾ ਜਿਹੜਾ ਜ਼ਮਾਨਾ ਹੈ ਉਹ AK-40 ਦਾ ਜ਼ਮਾਨਾ ਨਹੀਂ ਰਿਹਾ, ਹੁਣ ਕਲਮ ਦਾ ਆ। ਕਲਮ ਨਾਲ ਲੜਾਈ ਲੜੀ ਜਾਣੀ ਹੈ ਸਾਰੀ, ਤੇ ਕਲਮ ਤਾਂ ਹੀ ਚੱਲੇਗੀ ਜੇ ਆਪਣਾ ਸਾਰੇ ਸਿੱਖਾਂ ਦਾ ਏਕਾ ਹੋਏਗਾ। ਤੇ ਉਸ ਏਕੇ ਦੇ ਨਾਲ ਆਪਾਂ ਜਿਹੜੀ ਯੰਗ ਜਨਰੇਸ਼ਨ ਆ ਉਹਨਾਂ ਨੂੰ ਮੋਟੀਵੇਟ ਕਰੀਏ। ਜਸਮੀਤ ਕੌਰ ਬੈਂਸ ਨੇ ਬਹੁਤ ਸੋਹਣੀ ਗੱਲ ਕਹੀ ਆ ਵੀ ਜਿਹੜੇ ਗੁਰਦੁਆਰੇ ਦੀਆਂ ਛੋਟੀਆਂ-ਛੋਟੀਆਂ ਲੜਾਈਆਂ ਆਪਾਂ ਨੂੰ ਬਹੁਤ ਪਿੱਛੇ ਲੈ ਜਾਂਦੀਆਂ, ਇਹਨਾਂ ਤੋਂ ਆਪਾਂ ਨੂੰ ਅੱਗੇ ਵਧਣਾ ਚਾਹੀਦਾ। ਇਹ ਛੋਟੀਆਂ ਗੱਲਾਂ ਤਾਂ ਕਦੇ ਵੀ ਆਪਾਂ ਸੋਲਵ ਕਰ ਸਕਦੇ ਹਾਂ, ਤੇ ਜਿਹੜੀ ਵੱਡੀ ਲੜਾਈ ਕੌਮ ਦੀ ਆ ਉਸ ਪ੍ਰਤੀ ਆਪਾਂ ਨੂੰ ਸੁਚੇਤ ਰਹਿਣ ਦੀ ਲੋੜ ਆ। ਤੇ ਹੁਣ ਮੈਂ 2-4 ਮਿੰਟ ਲਈ ਮਨਪ੍ਰੀਤ ਕੌਰ ਜਿਹੜੇ ਕੌਂਸਲ ਮੈਂਬਰ ਨੇ ਬੇਕਰਸਫੀਲਡ, ਉਹਨਾਂ ਨੂੰ ਬੇਨਤੀ ਕਰਦਾ ਵੀ ਜ਼ਰੂਰ ਆ ਕੇ ਆਪਣੇ ਦੱਸਣ, ਵਿਚਾਰ ਕਰਨ ਕਿ ਜਕਾਰਾ ਮੂਵਮੈਂਟ ਦੇ ਕੀ ਮੋਟਿਵ ਨੇ ਸਾਰੇ, ਤੇ ਇਹਨਾਂ ਦਾ ਆਉਣ ਵਾਲਾ ਭਵਿੱਖ ਕਿਹੋ ਜਿਹਾ ਅਗਾਂਹ ਸਿੱਖ ਕੌਮ ਦੇ ਲਈ ਕੰਮ ਕਰੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣੇ ਆਪ ਨੂੰ ਬਹੁਤ ਛੋਟੀ ਸਮਝਦੀ ਹਾਂ ਕਿ ਮੈਨੂੰ ਅੱਜ ਥੋੜਾ ਟਾਈਮ ਦਿੱਤਾ ਵਾ ਕਿ ਮੈਂ ਆਪਣੇ ਵਿਚਾਰ ਸਾਂਝੇ ਕਰ ਸਕਾਂ, ਪਰ ਮੇਰਾ ਇਹ ਕੋਈ ਮਕਸਦ ਨਹੀਂ। ਮੈਂ ਤਾਂ ਅੱਜ ਬਸ ਸੰਗਤ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਅੱਜ ਇਸ ਗੁਰਦੁਆਰਾ ਸਥਾਨ ਤੇ ਜਿਵੇਂ ਜਕਾਰਾ ਮੂਵਮੈਂਟ ਅਤੇ ਜਿਹੜੇ ਸੇਵਾਦਾਰ ਜੁੜੇ ਨੇ, ਜਿਹੜੇ ਇਸ ਲਹਿਰ ਦੇ ਨਾਲ ਜੁੜੇ ਨੇ, ਜੋ ਕਿ ਇੱਕ ਮੋਰਚਾ ਬੇਕਰਸਫੀਲਡ ਕੈਲੀਫੋਰਨੀਆ ਤੋਂ ਸ਼ੁਰੂ ਹੋ ਕੇ ਸੈਕਰਾਮੈਂਟੋ ਤੱਕ ਭਾਵੇਂ ਪੈਦਲ ਜਾ ਰਿਹਾ, ਪਰ ਇਹ ਮੋਰਚਾ ਦੁਨੀਆ ਭਰ, ਹਰੇਕ ਦੁਨੀਆ ਦੇ ਕੋਨੇ-ਕੋਨੇ ਤੱਕ ਸੁਣਿਆ ਜਾਊਗਾ ਕਿ ਕੈਲੀਫੋਰਨੀਆ ਦੇ ਸਿੱਖਾਂ ਨੇ ਕੀ ਇਤਿਹਾਸ ਲਿਖਿਆ ਪੈਦਲ ਤੁਰ ਕੇ। ਜੋ ਚੀਜ਼ ਮੇਰੇ ਖਿਆਲ 'ਚ ਪਹਿਲੀ ਵਾਰ ਆਪਣੀ ਸਿੱਖ ਕਮਿਊਨਿਟੀ ਇੱਥੇ ਸ਼ੁਰੂ ਕਰ ਰਹੀ ਆ, ਜੋ ਲਹਿਰ ਸ਼ੁਰੂ ਹੋਈ ਆ, ਪਰ ਜਿਹੜੇ ਸਾਡੇ ਬਾਕੀ ਜਿਹੜੀਆਂ ਕਮਿਊਨਿਟੀਆਂ ਨੇ, ਜਿਹੜੇ ਸਾਡੇ ਨਾਲ ਖੜਦੇ ਨੇ, ਉਹਨਾਂ ਨੂੰ ਮੈਂ ਥੋੜ੍ਹਾ ਜਿਹਾ ਅੱਜ ਯਾਦ ਕਰਨਾ ਚਾਹੂੰਗੀ। ਸਪੈਸ਼ਲੀ ਜਿਹੜੀ ਇੱਥੇ ਅੱਜ ਆਪਾਂ ਡਿਲੇਨੋ ਕੈਲੀਫੋਰਨੀਆ ਦੇ ਸ਼ਹਿਰ ਦੇ ਵਿੱਚ ਆ, ਇਸ ਸ਼ਹਿਰ ਦਾ ਜੋ ਇਤਿਹਾਸ ਆ ਬਹੁਤ ਖਾਸ ਇਤਿਹਾਸ ਆ, ਕਿਉਂਕਿ ਇੱਥੇ ਵੀ ਉਹੀ ਇੱਕ ਲਹਿਰ ਸ਼ੁਰੂ ਹੋਈ ਸੀਗੀ, ਯੂਨਾਈਟਿਡ ਫਾਰਮ ਵਰਕਰਸ ਦੀ ਲਹਿਰ। ਤੇ ਯੂਨਾਈਟਿਡ ਫਾਰਮ ਵਰਕਰਸ ਨੇ ਪਹਿਲਾਂ ਵੀ ਇਤਿਹਾਸ ਦੇ ਵਿੱਚ ਜਿਹੜੇ ਸੀਜ਼ਰ ਚਾਵੇਜ਼ ਵਰਗੇ, ਡੋਲੋਰੇਸ ਹੁਰਤਾ ਵਰਗੇ, ਜਿਨ੍ਹਾਂ ਨੇ ਉਹਨਾਂ ਦੇ ਹੱਕਾਂ ਲਈ ਖੜੇ ਹੋਏ ਸੀਗੇ, ਜਿਨ੍ਹਾਂ ਦੇ ਭਾਵੇਂ ਉਹਨਾਂ ਨੂੰ ਅੰਗਰੇਜ਼ੀ ਨਹੀਂ ਆਉਂਦੀ ਸੀ, ਉਹਨਾਂ ਨੇ ਇਹ ਨਹੀਂ ਦੇਖਿਆ ਕਿ ਵੀ ਇਹ ਸਾਡੇ ਵਰਗੇ ਮੈਕਸੀਕੋ ਤੋਂ ਆਏ ਨੇ, ਲਤੀਨੋ ਨੇ, ਅਰਮੀਨੀਅਨ ਨੇ, ਆਪਣੇ ਪੰਜਾਬੀ ਵੀ ਉਹਨਾਂ ਦੇ ਵਿੱਚ ਫਾਰਮ ਵਰਕਰ ਹੁੰਦੇ ਸੀ ਉਸ ਦਿਨਾਂ ਦੇ ਵਿੱਚ। ਈਵਨ ਕਿ ਜਿਹੜੇ ਹੱਕ ਹੁੰਦੇ ਨੇ ਕਿ ਵੀ ਤੁਸੀਂ ਕੋਈ ਵੀ ਬ੍ਰੇਕ ਲੈ ਕੇ ਜਦੋਂ ਤੁਸੀਂ ਫਾਰਮ ਵਰਕਿੰਗ ਕਰਦੇ ਨੇ, ਤੁਹਾਨੂੰ ਬਾਥਰੂਮ ਜਾਣ ਦਾ ਕੋਈ ਤੁਹਾਡੇ ਕੋਲ ਹੱਕ ਹੋਵੇ, ਉਹ ਛੋਟੀਆਂ ਜਿਹੜੀਆਂ ਉਹਨਾਂ ਦੀਆਂ ਲੜਾਈਆਂ ਸੀਗੀਆਂ ਉਹ ਉਹਨਾਂ ਨੇ ਪੂਰੀਆਂ ਕੀਤੀਆਂ। ਉਹ ਮੂਹਰੇ ਲੈ ਕੇ ਆਏ। ਗ੍ਰੇਪ ਜਿਹੜੇ ਬੋਇਕਾਟ ਹੋਏ ਸੀ ਇੱਥੇ ਡਿਲੇਨੋ ਦੇ ਵਿੱਚ, ਉਹ ਇੱਕ ਆਪਾਂ ਅੱਜ ਸੋਚਦੇ ਹਾਂ ਕਿ ਵੀ ਫਾਰਮ ਵਰਕਰਸ ਵੀ ਆਪਣੀ ਇੱਕ ਐਸੈਂਸ਼ੀਅਲ ਜਿਹੜੀ ਵਰਕ ਫੋਰਸ ਆ, ਆਪਾਂ ਨੂੰ ਪਤਾ ਕਿ ਵੀ ਉਹ ਕਿੰਨੇ ਐਸੈਂਸ਼ੀਅਲ ਨੇ ਆਪਣੇ ਲਈ। ਪਰ ਆਪਾਂ ਜਦੋਂ ਇਤਿਹਾਸ ਦੇ ਵਿੱਚ ਦੇਖਦੇ ਹਾਂ, ਇਹਨਾਂ ਸੰਗਤ ਦੇ ਵਿੱਚ ਵੀ ਬਹੁਤ ਫਾਰਮਰਸ ਬੈਠੇ ਨੇ, ਫਾਰਮ ਵਰਕਰਸ ਵੀ ਨੇ, ਆਪਾਂ ਨੂੰ ਪਤਾ ਵਾ ਕਿ ਕਿੰਨੀ ਹਾਰਡ ਉਹ ਜੌਬ ਹੁੰਦੀ ਆ। ਤੇ ਉਹ ਈਵਨ ਇੱਕ ਆਪਣੀ ਨੌਕਰੀ ਛੱਡ ਕੇ ਉਹਨਾਂ ਨੇ ਪ੍ਰੋਟੈਸਟ ਸ਼ੁਰੂ ਕੀਤਾ ਸੀ ਤਾਂ ਕਿ ਅੱਜ ਆਪਣੇ ਕੋਲ ਵੀ ਹੋਰ ਹੱਕ ਹੋ ਸਕਣ। ਤੇ ਉਹਨਾਂ ਨੇ ਜਿਹੜੇ ਸਾਡੇ ਯੂਨਾਈਟਿਡ ਫਾਰਮ ਵਰਕਰਸ
ਦੇ ਵਿੱਚ ਜਿਹੜੇ ਫਰੈਂਡਸ ਨੇ ਉਹ ਕਹਿੰਦੇ ਅਸੀਂ ਤੁਹਾਨੂੰ ਤੁਹਾਡੀ ਹੈਲਪ ਕਰਾਂਗੇ ਕਿ ਤੁਹਾਨੂੰ ਵੀ ਪਤਾ ਹੋਵੇ ਕਿ ਵੀ ਆਪਾਂ ਕਿਵੇਂ ਇਸ ਮਾਰਚ ਨੂੰ, ਇਸ ਲਹਿਰ ਨੂੰ ਡਿਜ਼ਾਈਨ ਕਰ ਸਕੀਏ। ਤੇ ਇਸ ਸੇਵਾ ਤੋਂ ਪਹਿਲਾਂ ਮੇਰੀ ਸੇਵਾ ਪਹਿਲਾਂ ਜਕਾਰਾ ਮੂਵਮੈਂਟ ਨਾਲ ਸ਼ੁਰੂ ਹੋਈ ਸੀਗੀ, ਜਦੋਂ ਆਪਾਂ ਕਰਨ ਕਾਉਂਟੀ ਦਾ ਚੈਪਟਰ ਸ਼ੁਰੂ ਕੀਤਾ ਸੀਗਾ। ਤੇ ਉਦੋਂ ਵੀ ਅਸੀਂ ਇਸੇ ਮਾਰਚ ਦੀ ਗੱਲ ਕਰਦੇ ਹੁੰਦੇ ਸੀਗੇ ਕਿ ਜਦੋਂ ਟਾਈਮ ਆਇਆ ਤਾਂ ਆਪਾਂ ਖੜਾਂਗੇ ਤੇ ਜਿਹੜੀ ਵੀ ਇਤਿਹਾਸ ਦੇ ਵਿੱਚ ਕੋਈ ਵੀ ਇਹੋ ਜਿਹੀ ਅਹਿਮੀਅਤ, ਕੋਈ ਵੀ ਲਹਿਰ ਜਿਹੜੀ ਸ਼ੁਰੂ ਹੋਈ ਆਪਾਂ ਸ਼ੁਰੂ ਕਰਾਂਗੇ। ਤੇ ਜਿਹੜੇ ਉਸ ਮਾਰਚ ਦਾ ਇੰਪੈਕਟ ਹੋਇਆ, ਯੂਨਾਈਟਿਡ ਫਾਰਮ ਵਰਕਰਸ ਨੇ 2 ਸਾਲ ਪਹਿਲਾਂ ਇੱਕ ਮਾਰਚ ਲੈ ਕੇ ਤੁਰੇ ਸੀਗੇ, ਉਹ ਵੀ ਇੱਕ ਬਿੱਲ ਦੇ ਨਾਲ ਐਸੋਸੀਏਟਡ ਸੀ। ਸੋ ਅੱਜ ਵੀ ਜਿਹੜੇ ਸਾਡੇ ਫਰੈਂਡਸ ਸਾਡੇ ਨਾਲ ਜੁੜੇ ਸੀ ਜਦੋਂ ਮਾਰਚ ਪਹਿਲਾਂ ਸ਼ੁਰੂ ਹੋਈ ਸੀ ਬੇਕਰਸਫੀਲਡ ਤੋਂ, ਉਹਨਾਂ ਨੂੰ ਵੀ ਅਸੀਂ ਯਾਦ ਕਰਦੇ ਹਾਂ ਕਿਉਂਕਿ ਇਹ ਵੀ ਧਰਤੀ ਉਹਨਾਂ ਲਈ ਇਤਿਹਾਸਿਕ ਆ, ਆਪਣੇ ਲਈ ਵੀ ਆ। ਤੇ ਮੈਂ ਅੱਜ ਉਹਨਾਂ ਨੂੰ ਵੀ ਯਾਦ ਕਰਦੀ ਹਾਂ ਜਿਹੜੇ ਬੱਚੇ ਜਕਾਰਾ ਮੂਵਮੈਂਟ ਦੇ ਨਾਲ ਜੁੜੇ ਹੋਏ ਨੇ, ਜਿਨ੍ਹਾਂ ਦੇ ਪਰਿਵਾਰ, ਜਿਨ੍ਹਾਂ ਦੇ ਪੇਰੈਂਟਸ, ਜਿਨ੍ਹਾਂ ਦੇ ਗ੍ਰੈਂਡ ਪੇਰੈਂਟਸ 84 ਦੇ ਕਰਕੇ ਉਹਨਾਂ ਨੂੰ ਪੰਜਾਬ ਛੱਡਣਾ ਪਿਆ, ਇੰਡੀਆ ਛੱਡਣਾ ਪਿਆ। ਉਹ ਬੱਚੇ ਜਦੋਂ ਕਹਿੰਦੇ ਨੇ ਕਿ ਵੀ ਮੈਂ ਹੁਣ ਜਦੋਂ ਜਕਾਰਾ ਮੂਵਮੈਂਟ ਦੇ ਨਾਲ ਜੁੜਿਆ, ਕਈ ਇਹੋ ਜਿਹੀਆਂ ਫੈਮਲੀਜ਼ ਨੇ ਬੇਕਰਸਫੀਲਡ ਦੇ ਵਿੱਚ ਜਿਹੜੀਆਂ ਅੱਜ ਵੀ ਜਿਨ੍ਹਾਂ ਨਾਲ ਆਪਾਂ ਜੁੜੇ ਹੋਏ ਹਾਂ, ਉਹ ਕਹਿੰਦੇ ਅਸੀਂ ਪਹਿਲੀ ਵਾਰ ਗੱਲ ਕੀਤੀ ਜਦੋਂ ਸਾਡੇ ਬੱਚਿਆਂ ਨੇ ਇਹ ਗੱਲ ਤੋਰੀ ਸਾਡੇ ਘਰ ਦੇ ਵਿੱਚ ਕਿ ਵੀ ਮੰਮੀ ਡੈਡੀ ਤੁਸੀਂ ਸਾਨੂੰ ਕਦੇ 84 ਦਾ ਇਤਿਹਾਸ ਨਹੀਂ ਸਿਖਾਇਆ, ਇਹ ਕਿਉਂ ਨਹੀਂ ਸਿਖਾਇਆ ਤੁਸੀਂ। ਸੋ ਜਦੋਂ ਬੱਚਿਆਂ ਦੇ ਮੂੰਹੋਂ ਉਹਨਾਂ ਨੇ ਸੁਣਿਆ ਤਾਂ ਉਹਨਾਂ ਦੇ ਮਾਂ-ਬਾਪ ਨੇ ਵੀ ਫਿਰ ਕਿਹਾ ਕਿ ਵੀ ਬੱਚੇ ਆਪਾਂ ਵੀ ਉਸੇ ਕਰਕੇ ਹੀ ਛੱਡਿਆ ਸੀ ਪੰਜਾਬ। ਤੇ ਉਹਨਾਂ ਦੇ ਵਿੱਚ ਗੱਲ ਹੋਈ, ਫਿਰ ਉਹਨਾਂ ਨੇ ਆਪਣੇ ਮੰਮੀ ਜਾਂ ਡੈਡੀ, ਸਪੈਸ਼ਲੀ ਉਹਨੇ ਆਪਦੇ ਡੈਡੀਆਂ ਤੋਂ ਸੁਣਿਆ ਕਿ ਸਾਨੂੰ ਵੀ ਪੁਲਿਸ ਨੇ ਚੱਕਿਆ ਸੀ ਤੇ ਸਾਨੂੰ ਵੀ ਇੱਦਾਂ ਹੀ ਉਹਨਾਂ ਨੇ ਜਿਵੇਂ ਕੁੱਟਿਆ ਜਾਂ ਰੱਖਿਆ, ਜਾਂ ਤੁਹਾਡੇ ਚਾਚੇ ਤਾਏ ਇਹਨਾਂ ਨੂੰ ਤੁਹਾਡੇ ਜਾਂ ਤਾਂ ਮਾਮੇ ਜਾਂ ਕੋਈ ਵੀ ਤੁਹਾਡੇ ਪਰਿਵਾਰਾਂ ਦੇ ਵਿੱਚ ਜਿਹੜੇ ਅੱਜ ਨਹੀਂ ਰਹੇ, ਉਹ ਕਿਉਂ ਨਹੀਂ ਰਹੇ। ਉਹ ਇਤਿਹਾਸ ਆਪਣੇ, ਉਹ ਗੱਲ ਉਹਨਾਂ ਦੇ ਘਰ ਦੇ ਵਿੱਚ ਤੁਰੀ। ਪਰ ਇਹ ਇਤਿਹਾਸ ਤੁਸੀਂ ਵੀ ਜਾਣਦੇ ਹੋ, ਜਿਹੜੇ ਸਾਡੇ ਵੱਡੇ ਸਾਡੇ ਬਜ਼ੁਰਗ ਬੈਠੇ ਨੇ ਅੱਜ, ਈਵਨ ਜਿਹੜੇ ਮੇਰੇ ਆਪ ਦੇ ਮੰਮੀ ਡੈਡੀ ਦੇ ਉਮਰ ਦੇ ਜਨਰੇਸ਼ਨ ਨੇ, ਤੁਸੀਂ ਉਹ ਇਤਿਹਾਸ ਦੇਖਿਆ ਅੱਖਾਂ ਦੇ ਨਾਲ। ਤੇ ਤਾਂ ਹੀ ਮੈਂ ਬਹੁਤ ਛੋਟੀ ਹਾਂ ਇਸ ਇਤਿਹਾਸ ਨੂੰ ਸਾਂਝੇ ਕਰਨੇ, ਪਰ ਮੈਂ ਇਹ ਜ਼ਰੂਰ ਸਾਂਝੀ ਕਰ ਸਕਦੀ ਹਾਂ ਕਿ ਜਿਹੜੇ 6-7 ਸਾਲਾਂ ਦੇ ਵਿੱਚ ਅਸੀਂ ਬੱਚਿਆਂ ਦੇ ਵਿੱਚ ਉਹ ਇਤਿਹਾਸ ਮੂਹਰੇ ਲੈ ਕੇ ਆਏ ਕਿ ਵੀ 84 ਬਾਰੇ ਗੱਲ ਕੀਤੀ, ਭਾਵੇਂ ਕੋਈ ਕਾਨਫਰੰਸ ਹੋਵੇ, ਭਾਵੇਂ ਅਸੀਂ ਗੁਰੂ ਘਰਾਂ ਦੇ ਵਿੱਚ ਉਹ ਗੱਲ ਕੀਤੀ, ਜਕਾਰਾ ਮੂਵਮੈਂਟ ਵੱਲੋਂ ਕੋਈ ਲਲਕਾਰ ਕਾਨਫਰੰਸ ਦਾ ਟਾਪਿਕ ਰੱਖਿਆ, ਜਾਂ ਅੱਜ ਇਹ ਮਾਰਚ ਤੁਰਿਆ। ਇਹ ਸੇਵਾ ਅੱਜ ਨਹੀਂ ਸ਼ੁਰੂ ਹੋਈ, ਜਕਾਰਾ ਮੂਵਮੈਂਟ ਹਮੇਸ਼ਾ ਇਸ ਇਤਿਹਾਸ ਦਾ, ਅਸੀਂ ਹਮੇਸ਼ਾ ਇਸ ਇਤਿਹਾਸ ਨੂੰ ਯਾਦ ਰੱਖਦੇ ਹਾਂ ਤੇ ਮੂਹਰੇ ਰੱਖਦੇ ਹਾਂ ਤਾਂ ਕਿ ਸਾਡੇ ਬੱਚੇ ਸਿੱਖ ਸਕਣ, ਜਿਨ੍ਹਾਂ ਨੂੰ ਜਿਹੜੇ ਅੱਜ ਵੀ ਇਹ ਇਤਿਹਾਸ ਕਾਇਮ ਰੱਖਦੇ ਨੇ, ਤਾਂ ਕਿ ਅੱਜ ਇਹ ਮਾਰਚ ਅਸੀਂ ਸ਼ੁਰੂ ਕਰ ਸਕੀਏ। ਉਹਨਾਂ ਦੇ ਲਈ ਆ, ਇਹ ਅਗਲੀ ਪੀੜ੍ਹੀ ਦੇ ਲਈ ਅਸੀਂ ਸ਼ੁਰੂ ਕੀਤੀ ਆ। ਸੋ ਇੰਨੀਆਂ ਗੱਲਾਂ ਕਰਦੇ ਹੋਏ ਭੁੱਲ ਚੁੱਕ ਮਾਫੀ ਕਰਨੀ। ਮੈਂ ਇੰਤਜ਼ਾਰ ਕਰਦੀ ਹਾਂ ਕਿ ਵੀ ਜਿਹੜੇ ਸਾਡੇ ਢਾਡੀ ਜੱਥਾ ਪਹੁੰਚੇ ਨੇ, ਉਹਨਾਂ ਤੋਂ ਅਸੀਂ ਇਤਿਹਾਸ ਸਿੱਖ ਸਕੀਏ, ਉਹਨਾਂ ਦੇ ਕੋਲੋਂ ਹੀ ਅਸੀਂ ਜ਼ਿਆਦਾ ਸਿੱਖਦੇ ਹਾਂ ਤੇ ਮੈਨੂੰ ਵੀ ਸਿੱਖਣ ਦਾ ਮੌਕਾ ਮਿਲਦਾ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਮੈਂ ਆਪਦੇ ਵੱਲੋਂ ਵੀ ਤੇ ਆਪਣੇ ਮੇਰੀ ਜਕਾਰਾ ਮੂਵਮੈਂਟ ਫੈਮਿਲੀ ਆ ਉਹਨਾਂ ਵੱਲੋਂ ਵੀ, ਉਹਨਾਂ ਦਾ ਵੀ ਬਹੁਤ ਧੰਨਵਾਦ ਆ ਜਿਹੜੇ ਅੱਜ ਤੁਰ ਕੇ ਪੈਦਲ ਆਏ ਨੇ ਅਤੇ ਜੋ ਅੱਗੇ ਜਾ ਰਹੇ ਨੇ। ਸੋ ਭੁੱਲ ਚੁੱਕ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਨਪ੍ਰੀਤ ਕੌਰ ਜੀ, ਕੌਂਸਲ ਮੈਂਬਰ ਆਫ ਬੇਕਰਸਫੀਲਡ, ਇਹਨਾਂ ਦਾ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਕਿ ਸੰਖੇਪ ਜਿਹਾ ਦੱਸਿਆ ਵੀ ਕੋਈ ਮੂਵਮੈਂਟ ਸੀਗੀ ਇੱਕ ਜਕਾਰਾ ਜਿੱਥੋਂ ਚੱਲ ਕੇ ਤੁਰੇ ਸੀ, ਜਿਹੜੀ ਉਹਦੀ ਯਾਤਰਾ ਸੀਗੀ ਤੇ ਉਹਨਾਂ ਨੇ ਇਲੈਕਸ਼ਨ ਲੜੀ ਤੇ ਕੌਂਸਲ ਮੈਂਬਰ ਬਣੇ। ਆਪਣੇ ਕੋਲ ਭਾਈ ਸਾਹਿਬ ਭਾਈ ਰਾਜਪਾਲ ਸਿੰਘ ਵੀ ਆਏ ਜਿਹੜੇ ਕਿ ਹਮੇਸ਼ਾ ਹੀ ਸਿੱਖ ਕੌਮ ਦੀ ਤੇ ਚੜ੍ਹਦੀ ਕਲਾ ਦੀ, ਤੇ ਜਿਨ੍ਹਾਂ ਨੇ ਕਿ ਜੋ ਆਪਣਾ ਜਦੋਂ ਮੋਰਚਾ ਲੱਗਾ ਸੀਗਾ ਕਿਸਾਨ ਮੋਰਚਾ, ਤੇ 2-3 ਮਹੀਨੇ ਇਕੱਠੇ ਇਕੱਲਿਆਂ ਨੇ ਮੋਰਚਾ ਲਾਈ ਰੱਖਿਆ ਇਹਨਾਂ ਨੇ ਬੇਕਰਸਫੀਲਡ ਦੇ ਵਿੱਚ। ਇਹਨਾਂ ਦੇ ਬਹੁਤ ਧੰਨਵਾਦੀ ਹਾਂ, ਇਹ ਵੀ ਪਹੁੰਚੇ ਨੇ। ਤੇ ਮੈਂ ਪੰਜਾਬੀ ਰੇਡੀਓ ਦੇ USA ਦੇ ਜਸਕਾਂਤ ਸਿੰਘ ਜੀ ਕਹੂੰਗਾ ਵੀ 2-4 ਮਿੰਟ ਜ਼ਰੂਰ ਆਉਣ ਤੇ ਆਪਣੇ ਵਿਚਾਰ ਸੰਗਤਾਂ ਨਾਲ ਸਾਂਝੇ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਡਲੀਨੋ ਦੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਅਸੀਂ ঋਣੀ ਆ ਇਹਨਾਂ ਦੇ
ਜਿਨ੍ਹਾਂ ਨੇ ਇਸ ਨਿਰਭਉ ਤੇ ਨਿਆਂ ਮਾਰਚ ਨੂੰ ਆ ਕੇ ਜਦ ਪਹੁੰਚੇ ਆ ਤਾਂ ਬੜਾ ਹੀ ਨਿੱਘਾ ਸਵਾਗਤ ਕੀਤਾ ਤੇ ਚੜ੍ਹਦੀ ਕਲਾ ਦੇ ਵਿੱਚ ਜੀ ਆਇਆਂ ਨੂੰ ਕੀਤਾ। ਜਦ ਆਪਣੀ ਇਹ ਮਾਰਚ ਪਰਸੋਂ ਸ਼ੁਰੂਆਤ ਹੋਈ ਸੀ ਨਿਰਭਉ ਤੇ ਨਿਆਂ ਮਾਰਚ, ਉਸ ਦਿਨ ਹੁੰਗਾਰਾ ਥੋੜਾ ਜਿਹਾ ਠੰਡਾ ਸੀਗਾ, ਪਰ ਅੱਜ ਦੇਖ ਕੇ ਮਨ ਖੁਸ਼ ਆ, ਰੂਹ ਖੁਸ਼ ਆ ਵੀ 2 ਦਿਨਾਂ ਦੇ ਵਿੱਚ ਪਾਸਾ ਪਲਟਿਆ ਆ। ਸਿੱਖ ਜਾਗੇ ਨੇ, ਕੌਮ ਜਾਗੀ ਆ ਤੇ ਉਮੀਦ ਕਰਦੇ ਆ ਵੀ ਅੱਗੇ ਜਦ 1 ਨਵੰਬਰ ਤੱਕ ਆਪਾਂ ਸੈਕਰਾਮੈਂਟੋ ਵਿੱਚ ਪਹੁੰਚਣਾ ਆ ਤਾਂ ਇਹ ਜਿਹੜਾ ਵਹੀਰ ਆ, ਇਹ ਜਿਹੜਾ ਮਾਰਚ ਆ, ਇੱਕ ਵਿਸ਼ਾਲ ਮਾਰਚ ਹੋ ਨਿਬੜੇਗਾ। ਮਾਰਚ ਦੀ ਇੰਪੋਰਟੈਂਸ ਕੀ ਆ ਤੁਹਾਨੂੰ ਪਹਿਲਾਂ ਵੀ ਦੱਸਿਆ, ਪਹਿਲਾਂ ਹੋਰ ਵੀ ਜਿਹੜੇ ਉਹ ਸਾਰੇ ਜਾਣੇ ਦੱਸ ਰਹੇ ਆ। ਇਸ ਮਾਰਚ ਦਾ ਪਹਿਲਾ ਅੱਖਰ ਆ ਨਿਰਭਉ, ਫੀਅਰਲੈਸ। ਜਦ 1984 ਦੇ ਵਿੱਚ ਕਤਲੇਆਮ ਹੋਇਆ, ਦਰਬਾਰ ਸਾਹਿਬ ਅਕਾਲ ਤਖਤ ਸਾਹਿਬ ਦੇ ਉੱਤੇ ਹਮਲਾ ਹੋਇਆ, ਉਦੋਂ ਸਾਰਾ ਕੁਝ ਹੋਇਆ, ਪਰ ਉੱਥੇ ਜੁਝਾਰੂ ਜਿਹੜੇ ਸੀ ਉਹ ਨਿਰਭਉਤਾ ਦੇ ਨਾਲ ਉੱਥੇ ਲੜੇ। ਅੱਜ ਜਦ ਆਪਾਂ ਬਾਹਰਲੇ ਮੁਲਕਾਂ 'ਚ ਆ ਕੇ ਵਸੇ ਆ, ਉੱਥੇ ਜਿਹੜੀ ਪਰਸੀਕਿਊਸ਼ਨ ਦਾ ਡਰ ਸੀ, ਜਿੱਦਾਂ ਆਪਾਂ ਨੂੰ ਪਤਾ ਵੀ ਉੱਥੇ ਕੀ ਕੁਛ ਨਹੀਂ ਉੱਥੋਂ ਦੇ ਪ੍ਰਸ਼ਾਸਨ ਨੇ ਕੀਤਾ, ਜੋ ਕਿ ਅਜੇ ਤੱਕ ਵੀ ਕਰੀ ਜਾ ਰਹੀ ਆ। ਇੱਥੇ ਆਏ ਆ, ਇੱਥੇ ਆਵਾਜ਼ ਬੁਲੰਦ ਕਰਦੇ ਆ, ਕਿਉਂਕਿ ਅਮਰੀਕਾ ਅਜਿਹਾ ਮੁਲਕ ਆ ਜਿੱਥੇ ਤੁਹਾਨੂੰ ਆਜ਼ਾਦੀ ਆ, ਆਜ਼ਾਦੀ ਦੇ ਨਾਲ ਤੁਸੀਂ ਬੋਲ ਸਕਦੇ ਆ, ਗੱਲ ਕਹਿ ਸਕਦੇ ਆ, ਪਰ ਉੱਥੋਂ ਦੀ ਸਰਕਾਰ ਕੋ ਜਰਿਆ ਨਹੀਂ ਗਿਆ ਵੀ ਆਜ਼ਾਦ ਕਿੱਦਾਂ ਬੋਲ ਰਹੇ ਨੇ ਸਿੱਖ। ਇਹਨਾਂ ਨੂੰ ਉੱਥੇ ਜਾ ਕੇ ਵੀ ਡਰਾਈਏ, ਧਮਕਾਈਏ, ਇਹਨਾਂ ਨੂੰ ਆਪਸ ਦੇ ਵਿੱਚ ਵੀ ਲੜਾਈਏ। ਪਰ ਆਪਾਂ ਇਹ ਨਿਰਭਉ ਤੇ ਨਿਆਂ ਮਾਰਚ ਕਰਕੇ ਇਹੀ ਉੱਥੋਂ ਦੀ ਸਰਕਾਰ ਨੂੰ, ਉੱਥੋਂ ਦੇ ਲੋਕਾਂ ਨੂੰ ਤੇ ਆਪਣੀ ਕਮਿਊਨਿਟੀ ਨੂੰ ਇਹ ਦਿਖਾਉਣਾ ਆ ਅਸੀਂ ਇਕੱਠੇ ਵੀ ਆ, ਸਾਡੇ 'ਚ ਏਕਤਾ ਵੀ ਆ। ਇੱਕ ਪਰਿਵਾਰ ਦੇ ਵਿੱਚ ਕਿੰਨੇ ਜੀ ਹੁੰਦੇ ਆ, ਉਹਨਾਂ ਦੇ ਵਿੱਚ ਕਈ ਵਾਰੀ ਮਤਭੇਦ ਵੀ ਹੁੰਦੇ ਆ, ਪਰ ਜਦੋਂ ਪਰਿਵਾਰ ਦੀ ਗੱਲ ਆਉਂਦੀ ਆ, ਟੱਬਰ ਦੀ ਗੱਲ ਆਉਂਦੀ ਆ, ਕਮਿਊਨਿਟੀ ਦੀ ਗੱਲ ਆਉਂਦੀ ਆ, ਉਦੋਂ ਆਪਾਂ ਸਾਰੇ ਇਕੱਠੇ ਆ ਤੇ ਅਸੀਂ ਨਿਰਭਉ ਆ, ਅਸੀਂ ਫੀਅਰਲੈਸ ਆ, ਅਸੀਂ 350 ਮੀਲ ਤੁਰ ਕੇ ਜਾਣਾ ਆ, ਤੁਸੀਂ ਕਰ ਲਓ ਜੋ ਕਰਨਾ। ਅਸੀਂ ਇੱਥੇ ਹੀ ਆ, ਅਸੀਂ ਇੰਨੇ ਹਫ਼ਤੇ ਤੁਹਾਡੇ ਸਾਹਮਣੇ ਤੁਰਨਾ ਆ, ਤੁਸੀਂ ਕਰੋ ਜੋ ਤੁਸੀਂ ਜੇ ਡਰਾ ਸਕਦੇ ਡਰਾ ਕੇ ਦੇਖ ਲਓ, ਅਸੀਂ ਡਰਦੇ ਨਹੀਂ। ਅਕਸਰ ਆਖਿਆ ਜਾਂਦਾ ਹੈ ਵੀ ਜਦ ਸ਼ਹੀਦਾਂ ਦਾ ਖੂਨ ਡੁੱਲਦਾ ਆ, ਤਕਦੀਰ ਬਦਲ ਜਾਂਦੀ ਆ ਕੌਮਾਂ ਦੀ। ਪੰਜਾਬ ਦੀ ਧਰਤੀ ਤੋਂ ਬਾਹਰ ਭਾਈ ਹਰਦੀਪ ਸਿੰਘ ਨਿੱਜਰ ਪਹਿਲੇ ਅਜਿਹੇ ਸ਼ਹੀਦ ਨੇ ਜਿਨ੍ਹਾਂ ਨੂੰ ਯਾਦ ਆਪਾਂ ਕਰਦੇ ਆ, ਉਹਨਾਂ ਤੋਂ ਆਪਾਂ ਸਿੱਖਦੇ ਆ। ਉਹਨਾਂ ਦਾ ਇੱਕ ਬੜਾ ਵੱਡਪਨ ਹੁੰਦਾ ਸੀ, ਉਹ ਚਾਹੇ ਕੋਈ ਵੀ ਧਿਰ ਦਾ ਬੰਦਾ ਹੋਵੇ, ਉਹਨਾਂ ਦੇ ਨਾਲ ਬੜੇ ਪਿਆਰ ਇਤਫਾਕ ਦੇ ਨਾਲ ਮਿਲਦੇ ਸੀ। ਕਹਿੰਦੇ ਵੀ ਆਪਾਂ ਇਕੱਠੇ ਹੋ ਕੇ ਚੱਲਣਾ, ਆਪਣਾ ਟੀਚਾ ਬਹੁਤ ਦੂਰ ਆ। ਜਿੱਦਾਂ ਡਾਕਟਰ ਬੈਂਸ ਨੇ ਵੀ ਆਪਾਂ ਨੂੰ ਦੱਸਿਆ, ਅਸੈਂਬਲੀ ਵੂਮਨ ਨੇ ਵੀ, ਆਪਸੀ ਮਤਭੇਦ ਦੂਰ ਕਰੋ, ਇਕੱਠੇ ਹੋ ਕੇ ਜਿਹੜਾ ਉੱਥੇ ਅੱਗੇ ਜਿਹੜਾ ਉਹ ਚੱਲੋ। ਇਹ ਜਿਹੜੇ ਮਾਰਚ ਆ, ਇਦਾਂ ਜਿਹੜੀ ਹੈ ਨਾ ਜਥੇ ਜਾਣੇ, ਇਹ ਸਿੱਖ ਇਤਿਹਾਸ ਦੇ ਵਿੱਚੋਂ ਆਪਾਂ ਨੂੰ ਮਿਲਦਾ ਆ। ਚਾਹੇ ਜਦੋਂ ਨਨਕਾਣਾ ਸਾਹਿਬ ਦਾ ਸਾਕਾ ਹੋਇਆ, ਚਾਹੇ ਚਾਬੀਆਂ ਦਾ ਮੋਰਚਾ ਸੀ, ਜਾਂ ਆ ਹੁਣ ਆਪਾਂ ਰੀਸੈਂਟ 2020 ਦੇ ਵਿੱਚ ਫਾਰਮਰ ਪ੍ਰੋਟੈਸਟ ਵੀ ਦੇਖਿਆ ਆ। ਇਦਾਂ ਹੀ ਜਥੇ ਜਾਂਦੇ ਸੀਗੇ, ਕੋਈ ਤੁਰ ਕੇ ਜਾਂਦਾ ਸੀ, ਕੋਈ ਜਾਂਦਾ ਸੀ ਟਰਾਲੀਆਂ ਦੇ ਉੱਤੇ, ਕੋਈ ਮੋਟਰਸਾਈਕਲਾਂ ਤੇ ਜਾਂਦਾ ਸੀ, ਕੋਈ ਤੁਰ ਕੇ ਵੀ ਜਾ ਰਿਹਾ ਸੀਗਾ। ਇੱਕ ਬੰਦੇ ਨੇ ਸਾਈਕਲ ਤੇ ਵੀ ਪੂਰਾ ਕਵਰ ਕੀਤਾ ਸੀਗਾ, ਪੰਜਾਬ ਤੋਂ ਦਿੱਲੀ ਤੱਕ ਜਿਹੜਾ ਹੋ ਗਿਆ ਸੀ। ਸੋ ਆਪਾਂ ਉਹੀ ਚੀਜ਼ ਜਿਹੜੀ ਉਹ ਦਿਖਾਉਣੀ ਆ, ਉਹੀ ਚੀਜ਼ ਆਪਾਂ ਜਿਹੜੀ ਇਹ ਕਰਨੀ ਹੈਗੀ ਆ। ਅਸੀਮੀਲੇਸ਼ਨ ਦੀ ਗੱਲ ਕੀਤੀ ਸੀਗੀ ਡਾਕਟਰ ਬੈਂਸ ਨੇ, ਇਹ ਕੋਸ਼ਿਸ਼ ਕਰ ਰਹੇ ਆ ਵੀ ਤੁਹਾਨੂੰ ਤੁਹਾਡੇ ਇਤਿਹਾਸ ਦੇ ਨਾਲੋਂ ਤੋੜ ਕੇ, ਤੁਹਾਨੂੰ ਆਪਸ 'ਚ ਲੜਾ ਕੇ ਜਿਹੜਾ ਆ ਉਹ ਤੁਹਾਨੂੰ ਇੱਥੇ ਵੀ ਅਸੀਮੀਲੇਟ ਕਰਨ ਤੇ ਇੱਥੇ ਵੀ ਜਿਹੜਾ ਤੁਹਾਨੂੰ ਆਪਸ 'ਚ ਲੜਾ ਕੇ ਤੇ ਨਾਲ ਦੇ ਨਾਲ ਜਿਹੜਾ ਉਹ ਆਪਣਾ ਮਨਸੂਬਾ ਜਿਹੜਾ ਉਹ ਪੂਰਾ ਕਰ ਲੈਣ। ਬਹੁਤ ਸਾਰੇ ਸਾਡੇ ਜਿਹੜੇ ਭੁੱਲੇ ਭਟਕੇ ਵੀਰ ਭੈਣ ਆ ਨਾ, ਕਈ ਉਹ ਆਪਸ ਇੱਕ ਦੂਜੇ ਦੀਆਂ ਲੱਤਾਂ ਖਿੱਚਣ ਦੇ ਲਈ ਲੱਗੇ ਆ। ਉਹ ਲੱਤਾਂ ਨਾ ਖਿੱਚੋ ਭਾਈ, ਇਸ ਦੇ ਵਿੱਚ ਨਾਲ ਲੱਤਾਂ ਬਣ ਕੇ, ਮੋਢੇ ਬਣ ਕੇ ਨਾਲ ਜੁੜੋ, ਤੁਰੋ ਅੱਗੇ ਨੂੰ।
ਸੈਕਰਾਮੈਂਟੋ ਤੱਕ ਜਾਣਾ। ਸੈਕਰਾਮੈਂਟੋ ਦੀ ਇੰਪੋਰਟੈਂਸ ਇਹ ਆ ਵੀ ਉਹ ਕੈਪੀਟਲ ਆ, ਉਹ ਰਾਜਧਾਨੀ ਹੈ, ਤੇ ਰਾਜਧਾਨੀ ਦੇ ਵਿੱਚ ਜਿਹੜੇ ਜਿੱਦਾਂ ਅਸੈਂਬਲੀ ਮੈਂਬਰ ਸਾਡੇ ਡਾਕਟਰ ਬੈਂਸ ਬੈਠਦੇ, ਉੱਥੇ ਹੋਰ ਵੀ ਬੈਠਦੇ, ਉਹਨਾਂ ਨੂੰ ਵੀ ਦਿਖਾਉਣਾ ਆ ਵੀ ਸਾਡੇ ਨਾਲ ਉਦੋਂ ਇਸ ਤਰੀਕੇ ਦੇ ਨਾਲ ਇਹ ਕੀਤਾ ਸੀ। ਜਲੂਸ ਨਾ ਕਢਵਾਓ, ਆਪਣੀਆਂ ਲੱਤਾਂ ਆਪ ਆਪਣੀ ਕਮਿਊਨਿਟੀ ਦੀ ਜਿਹੜੀ ਉਹ ਖਿੱਚ ਕੇ। ਸੋ ਤੁਹਾਨੂੰ ਸਾਰਿਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਜੇ ਕੋਈ ਇਨੀਸ਼ੀਏਟਿਵ ਕੋਈ ਚੰਗਾ ਕਰ ਰਿਹਾ, ਕੁਝ ਬਣਾ ਰਿਹਾ, ਕੁਝ ਵਧੀਆ ਕਰ ਰਿਹਾ ਆ, ਤਾਂ ਉਹਦੇ ਨਾਲ ਜੁੜੋ, ਨਾ ਕਿ ਉਹਨੂੰ ਢਾਉਣ ਦੀ ਜਿਹੜੀ ਉਸ ਦੇ ਵਿੱਚ ਗੱਲ ਜਿਹੜੀ ਉਹ ਕਰੋ। ਬਾਕੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ, ਇਹਨਾਂ ਤੋਂ ਹੀ ਆਪਾਂ ਸਭ ਕੁਝ ਲੈਣਾ ਹੈ, ਇਹਨਾਂ ਦੀ ਹੀ ਮਿਹਰ ਦੇ ਨਾਲ ਆਪਾਂ ਸਭ ਕੁਝ ਚੱਲਣਾ ਆ। ਇਹਨਾਂ ਦੇ ਓਟ ਆਸਰੇ ਦੇ ਵਿੱਚ ਜਪਜੀ ਸਾਹਿਬ ਦੇ ਪਾਠ ਕਰਕੇ, ਅਰਦਾਸ ਕਰਕੇ ਆਪਾਂ ਇਸ ਦੀ ਸ਼ੁਰੂਆਤ ਕੀਤੀ ਆ, ਤੇ ਇਹਨਾਂ ਤੋਂ ਹੀ ਅਸੀਂ ਇਹੀ ਮੰਗ ਰੋਜ਼ਾਨਾ ਹੀ ਕਰਦੇ ਆ ਵੀ ਭਾਈ ਸਾਹਿਬ ਗੁਰੂ ਮਹਾਰਾਜ ਇਸ ਤਰੀਕੇ ਦੇ ਨਾਲ ਸਾਡੀ ਸਾਰੀ ਸੰਗਤ ਦੇ ਉੱਤੇ ਆਪਣਾ ਮਿਹਰ ਭਰਿਆ ਹੱਥ ਬਣਾਓ, ਅੰਗ ਸੰਗ ਸਹਾਈ ਰਹਿ ਕੇ ਇਸ ਮਾਰਚ ਨੂੰ, ਇਸ ਮਿਸ਼ਨ ਨੂੰ ਫਤਿਹ ਵੱਲ ਨੂੰ ਜਿਹੜਾ ਉਹ ਆਪਾਂ ਤੋਰੀਏ, ਤਾਂ ਜੋ ਆਪਣੇ ਜਿਹੜਾ ਟੀਚੇ ਆ, ਆਪਣੇ ਜੋ ਮਿਸ਼ਨ ਆ, ਇਸ ਨੂੰ ਆਪਾਂ ਕੰਪਲੀਟ ਕਰ ਸਕੀਏ, ਇਸ ਨੂੰ ਆਪਾਂ ਪੂਰਿਆਂ ਜਿਹੜਾ ਉਹ ਕਰ ਸਕੀਏ। ਸੋ ਇੰਨੀਆਂ ਗੱਲਾਂ ਦੇ ਨਾਲ ਸਮਾਪਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਭਾਈ ਜਸਕਰਨ ਸਿੰਘ ਜੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਬੜਾ ਹੀ ਵਿਸਤਾਰ ਦੇ ਵਿੱਚ ਆਪਾਂ ਨੂੰ ਦੱਸਿਆ। ਤੇ ਅਸੀਂ ਚਾਹੁੰਦੇ ਬਈ ਆਪਣੇ ਜਗਾਰਾ ਮੂਵਮੈਂਟ ਦੇ ਜਿਹੜੇ ਨੌਜਵਾਨ ਦੀਪ ਸਿੰਘ, ਉਹ ਸੰਗਤਾਂ ਦੇ ਸੰਬੋਧਨ ਸ਼ੁਰੂ ਹੋਣ, ਤੇ ਇਹਦਾ ਮੋਟਿਵ ਤੇ ਆਉਣ ਵਾਲਾ ਭਵਿੱਖ ਇਹਦੇ ਬਾਰੇ ਜ਼ਰੂਰ ਦੱਸਿਆ ਜਾਵੇ, ਤਾਂ ਕਿ ਕਈ ਵਾਰ ਕੋਈ ਮਨ 'ਚ ਆਪਣੇ ਆਪ ਹੀ ਕੁਐਸਚਨ ਹੁੰਦੇ ਜਾਂ ਦੁਬਤਾ ਹੁੰਦੀ ਆ, ਤੇ ਉਹ ਵੀ ਪਤਾ ਲੱਗ ਸਕੇ। ਤੇ ਬੇਨਤੀ ਕਰਦੇ ਹਾਂ ਕਿ ਜ਼ਰੂਰ ਆਪਣੇ ਦੱਸਣਗੇ ਇਹਨਾਂ ਦੇ ਮੋਟਿਵ ਦੇ ਆਉਣ ਵਾਲਾ ਭਵਿੱਖ ਕੀ ਹੈ। ਗੁਰੂ ਪਿਆਰੇ ਸਾਧ ਸੰਗਤ ਜੀ, ਫਤਿਹ ਦੇ ਜਵਾਬ ਫਤਿਹ ਵਿੱਚ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਅਸੀਂ ਉਸ ਅਕਾਲ ਪੁਰਖ ਸਤਿਗੁਰੂ ਗ੍ਰੰਥ ਸਾਹਿਬ ਜੀ ਤੇ ਜਿਹੜੀ ਡਲੇਨੋ ਸੰਗਤ ਕਮੇਟੀ ਪੱਟੀ ਸਾਹਿਬ, ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਕਿ ਤੁਸੀਂ ਫੈਮਿਲੀ ਵਾਂਗੂ, ਸੰਗਤ ਵਾਂਗੂ ਤੁਸੀਂ ਸਾਨੂੰ ਸਵਾਗਤ ਕੀਤਾ ਸੀ, ਸਾਨੂੰ ਵੈਲਕਮ ਕੀਤਾ ਸੀ, ਤੇ ਸਾਨੂੰ ਇੱਕ ਮੌਕਾ ਵੀ ਦਿੱਤਾ ਸੀ, ਮਤਲਬ ਸੰਗਤ ਦੇ ਨਾਲ ਬੈਠਣ ਨੂੰ, ਗੁਰੂ ਗ੍ਰੰਥ ਸਾਹਿਬ ਨੂੰ ਖੋਜ ਕਰਨ ਨੂੰ, ਟਾਡੀ ਜਥਾ ਤੇ ਇਤਿਹਾਸ ਸੁਣਨ ਨੂੰ, ਈਵਨ ਜਿਹੜੀ ਹੋਰ ਜਿਹੜੀ ਬਹੁਤ ਵਧੀਆ ਜਿਹੜੀ ਸਾਡੀ ਬੁਲਾਰੇ ਹੈਗੇ ਨੇ, ਉਹਨਾਂ ਨੂੰ ਵੀ ਟਾਈਮ ਦਿੱਤਾ ਸੀ। ਮੈਂ ਬਹੁਤ ਹੀ ਲੰਬੀ ਗੱਲ ਨਹੀਂ ਕਰੂੰਗਾ, ਕਿਉਂਕਿ ਜਿਹੜੀ ਬੀਬੀ ਜਸਮੀਤ ਕੌਰ ਬੈਂਸ ਤੇ ਬੀਬੀ ਮਨਪ੍ਰੀਤ ਕੌਰ ਨੇ ਇਤਿਹਾਸ ਬਾਰੇ, ਲੋਕਲ ਇਤਿਹਾਸ ਬਾਰੇ ਵੀ ਕਾਫੀ ਕੁਝ ਸੁਣਾਇਆ, ਕਾਫੀ ਕੁਝ ਦੱਸਿਆ। ਸਾਡੀ ਜਿਹੜੀ ਗੋਲ ਹੈਗੇ ਨੇ ਉਹ ਵੈਸੇ 5 ਨੇ, 2 ਆਪਣੇ ਅੰਦਰਲੇ ਤੇ 3 ਮਤਲਬ ਬਾਹਰਲੀ ਸੁਸਾਇਟੀ ਲਈ। ਇੱਕ ਜਿਹੜੀ ਸਾਡੀ ਗੋਲ ਹੈ ਕਿ ਜਿਹੜੀ ਸਾਡੀ ਆਪਸ ਦੇ ਵਿੱਚ ਜਿਹੜੀ ਛੋਟੀ ਛੋਟੀ ਜਿਹੜੀ ਝਗੜਾ ਹੁੰਦੀਆਂ ਉਹਨਾਂ ਨੂੰ ਮਿਟਾਓ। ਦੂਜੀ ਜਿਹੜੀ ਸਾਡੀ ਗੋਲ ਹੈ, ਸਾਡੀ ਇੱਕੋ ਹੀ ਅਕਾਲ ਪੁਰਖ, ਸਾਡੀ ਜਿਹੜੀ ਆਈਡੀਓਲੋਜੀ ਸਿਰਫ ਗੁਰੂ ਗ੍ਰੰਥ ਸਾਹਿਬ ਜੀ ਤੋਂ ਆਉਂਦੀ ਆ, ਤੇ ਜਿਹੜੀ ਸਾਡੀ ਉਸੇ ਇੱਕੋ ਹੀ ਨਿਸ਼ਾਨ ਸਾਹਿਬ ਤੇ ਉਸੇ ਉੱਤੇ ਜੁੜੋ, ਤੇ ਸਾਡੀ ਬਸ ਕੌਮ ਦੀ ਏਕਤਾ ਇੱਕ ਹੋਵੇ। ਜਿਹੜੀ ਸਾਡੀ 3 ਜਿਹੜੀ ਬਾਹਰਲੀ ਜਿਹੜੀ ਗੋਲਸ ਹੈਗੇ ਨੇ, ਇਹ ਵੀ ਐਕਚੁਅਲੀ ਬੀਬੀ ਜਸਮੀਤ ਬੈਂਸ ਨੇ ਥੋੜੀ ਜਿਹੀ ਦੱਸੀ ਸੀਗੀ। ਇੱਕ ਤਾਂ ਅਸੀਂ ਚਾਹੁੰਦੇ, ਜਿਹੜੀ ਜਸਮੀਤ ਕੌਰ ਨੇ ਕੈਲੀਫੋਰਨੀਆ ਦੀ ਅਸੈਂਬਲੀ ਦੇ ਵਿੱਚ ਸ਼ੁਰੂਆਤ ਕੀਤੀ ਸੀ, ਜਿਹੜੀ ਜੈਨੋਸਾਈਡ ਰੈਕਗਨੀਸ਼ਨ ਬਿੱਲ, ਉਹ ਹੁਣ ਅਸੀਂ ਚਾਹੁੰਦੇ ਕਿ ਕਾਂਗਰੈਸ਼ਨਲ ਲੈਵਲ, ਫੈਡਰਲ ਲੈਵਲ ਤੱਕ ਪਹੁੰਚੇ। ਦੂਜੀ ਜਿਹੜੀ ਠੀਕ ਹੈ, ਜਿਹੜੀ ਟ੍ਰਾਂਸਨੈਸ਼ਨਲ ਰਿਪਰੈਸ਼ਨ ਬਿੱਲ ਸ਼ਾਇਦ ਇਸ ਸਾਲ ਸਫਲ ਨਹੀਂ ਹੋਇਆ, ਪਰ ਮੈਨੂੰ ਪਤਾ ਕਿ ਬੀਬੀ ਜਸਮੀਤ ਕੌਰ ਬੈਂਸ ਨੇ ਉਸ ਚੀਜ਼ ਨੂੰ ਛੱਡਣਾ ਹੀ ਨਹੀਂ, ਤੇ ਅਸੀਂ ਚਾਹੁੰਦੇ ਕਿ ਸਟੇਟ ਲੈਵਲ ਤੇ ਫੈਡਰਲ ਲੈਵਲ ਉਹ ਵੀ ਪਾਸ ਹੋ ਜਾਣ। ਪਰ ਇਹ ਵੀ ਸਾਡੀ ਜਿਹੜਾ ਪੱਟੀ ਸਾਹਿਬ ਨੇ ਬੋਲਿਆ ਸੀ ਉਸ ਆਰਟੀਕਲ ਬਾਰੇ, ਅਸੀਂ ਤੁਹਾਡੀ ਦੀ ਬਹੁਤ ਲੋੜ ਹੈ, ਕਿਉਂਕਿ ਸਾਨੂੰ ਉਸ ਆਰਟੀਕਲ ਦੇ ਵਿੱਚ ਪਤਾ ਲੱਗਿਆ ਕਿ ਜਿਹੜੇ ਕਈ ਸੰਸਥਾਵਾਂ ਇੱਦਾਂ ਹੈਗੇ ਨੇ ਕਿ ਉਹ ਵੱਖ-ਵੱਖ ਪੁਲਿਸ ਚੀਫਾਂ, ਜਿਹੜੀ ਡਿਫਰੈਂਟ ਡਿਪਾਰਟਮੈਂਟ ਜਾ ਕੇ ਇੰਨੇ ਝੂਠ ਮਤਲਬ ਫੈਲਾਏ ਜਾ ਰਹੇ ਨੇ ਕਿ ਸਾਨੂੰ ਜਿਹੜੀ ਤੁਹਾਡੀ ਲੋਕਲ ਡਲੇਨੋ ਸੰਗਤ, ਬੇਕਰਸ਼ਲ ਸੰਗਤ, ਤੁਸੀਂ ਵੀ ਜਾ ਕੇ ਆਪਣੀ
ਪੁਲਿਸ ਚੀਫਸ ਨੂੰ ਆਪਣੀ ਲੋਕਲ ਰੈਪਰੈਜ਼ੈਂਟੇਟਿਵਸ ਨੂੰ ਜਾ ਕੇ ਦੱਸ ਦਿਓ ਕਿ ਮਤਲਬ ਸਿੱਖਾਂ ਦੀ ਕਿ ਅਸੀਂ ਹਮੇਸ਼ਾ ਅਸੀਂ ਇਨਸਾਫ ਲਈ ਖੜੇ ਹੁੰਦੇ, ਨਿਆਂ ਲਈ ਤੇ ਨਿਰਭਾਉ ਨਾਲ ਅਸੀਂ ਹਮੇਸ਼ਾ ਖੜੇ ਹੁੰਦੇ ਤੇ ਖੜੇ ਰਹਿਣਗੇ। ਤੇ ਜਿਹੜੀ ਸਾਡੀ 5th ਗੋਲ ਹੈ ਉਹ ਹੈ ਜਿਹੜੀ ਈਵਨ ਸਾਡੀ ਪਾਰਟਨਰ ਗਰੁੱਪਸ ਜਿਹੜੀ ਮੈਕਸੀਕਨ ਗਰੁੱਪਸ ਜਿਹੜੀ ਬਾਹਰ ਆਏ, ਜਦੋਂ ਅਸੀਂ ਇਹ ਮੋਰਚਾ ਸ਼ੁਰੂ ਕੀਤਾ ਸੀ ਡਲੋਰਸ ਹੁਰਤਾ ਦੀ ਧੀ ਕਮੀਲਾ ਚਾਵੇਜ਼ ਸਾਡੇ ਨਾਲ ਆਏ ਸੀ। ਅਸੀਂ ਚਾਹੁੰਦੇ ਕਿ ਅਸੀਂ ਵੱਖ-ਵੱਖ ਕਮਿਊਨਿਟੀਜ਼ ਦੇ ਨਾਲ ਮੈਕਸੀਕਨ, ਮੌਂਗਸ, ਅਫਰੀਕਨ ਅਮਰੀਕਨਸ ਦੇ ਨਾਲ ਅਸੀਂ ਉਹਨਾਂ ਦੀ ਹਿਊਮਨ ਰਾਈਟਸ ਦੀ ਸਟੋਰੀ ਸੁਣ ਸਕਦੇ ਤੇ ਅਸੀਂ ਆਪਣੇ ਵੀ ਸਾਂਝੇ ਕਰ ਸਕਦੇ। ਇਹ ਸਾਡੀ ਕਾਈਂਡ ਆਫ 5 ਗੋਲਸ ਹੈ ਇਸ ਮਾਰਚ ਦੇ ਵਿੱਚ। ਤੇ ਅਸੀਂ ਬਸ ਬਹੁਤ ਹੀ ਧੰਨਵਾਦੀ ਹਾਂ ਕਿ ਜਿਹੜੀ ਆਫ ਕੋਰਸ ਜਿਹੜੀ ਸਾਰੀ ਡਲੇਨੋ ਸੰਗਤ ਦੀ ਜਿਹੜੀ ਸੰਗਤ ਬੀਬੀ ਜਸਵਿੰਦਰ ਕੌਰ, ਭਾਈ ਸਰਬਜੀਤ ਸਿੰਘ, ਭਾਈ ਰਾਜਪਾਲ ਸਿੰਘ ਜਿਹੜੀ ਸਾਰੇ ਇੱਥੇ ਇਕੱਠੇ ਹੋਏ ਅੱਜ। ਐਂਡ ਆਫ ਕੋਰਸ ਅਸੀਂ ਬਹੁਤ ਧੰਨਵਾਦੀ ਹਾਂ ਈਵਨ ਔਨ ਅ ਪਰਸਨਲ ਲੈਵਲ ਜਿਹੜੀ ਸਾਡੀ ਟਾਡੀ ਜਥਾ ਜਿਹੜੀ ਸਾਡੇ ਅੱਜ ਆਇਆ ਤੇ ਇਸ ਮੋਰਚਾ ਦੇ ਲਈ ਸਾਡੇ ਨਾਲ ਹੀ ਰਹਿਣਗੇ। ਤੇ ਅਸੀਂ ਸਾਰੀ ਸੰਗਤ ਨੂੰ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਕਿ ਆਪਾਂ ਸਾਰਿਆਂ ਨੇ ਸਹਿਯੋਗ ਦਿੱਤਾ। ਪੰਜਾਬੀ ਰੇਡੀਓ USA ਤੇ ਸਵਾਗਤ ਹੈ ਜੀ ਆਇਆਂ ਨੂੰ। ਮੈਂ ਰਾਜਕਨਵੀਰ ਸਿੰਘ ਗੁਰਦੁਆਰਾ ਸਾਹਿਬ ਡਲੀਨੋ ਦੇ ਵਿੱਚ ਹਾਂ, ਜਿੱਥੇ ਕਿ ਨਿਰਭਉ ਨਿਆਂ ਮਾਰਚ, ਫੀਅਰਲੈਸ ਫॉर ਜਸਟਿਸ ਮਾਰਚ ਆਪਣੇ ਅੱਜ ਦੇ ਜਿਹੜੇ ਉਹ ਪੜਾਅ ਦੇ ਵਿੱਚ ਪਹੁੰਚੇ ਆ। ਇੱਥੋਂ ਦੇ ਕੁਝ ਲੋਕਲ ਪੋਲੀਟੀਸ਼ੀਅਨ ਲੀਡਰਸ ਵੀ ਆਏ ਨੇ ਜੋ ਕਿ ਸਪੋਰਟ ਕਰ ਰਹੇ ਨੇ ਇਸ ਮਾਰਚ ਨੂੰ, ਜੋ ਕਿ ਬੇਕਰਸਫੀਲਡ ਤੋਂ ਸ਼ੁਰੂ ਹੋਇਆ ਆ ਤੇ ਸੈਕਰਾਮੈਂਟੋ ਦੇ ਵਿੱਚ ਜਾ ਕੇ ਸਮਾਪਤ ਹੋਣਾ ਆ। ਆਓ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਵੀ ਹੈਵ ਵਿਦ ਅਸ ਬ੍ਰਾਇਨ ਰਾਈਟ ਨਾਓ। ਬ੍ਰਾਇਨ, ਵੈਲਕਮ। Thank you for having me. So Brian, tell us, why are you here? Yeah, so my name is Brian Osorio. I'm the former mayor of the city of Delano. I was very grateful for Dr. Singh inviting me this evening to join you all at the stop here in Delano. For me, one of the biggest components as a community leader, former elected official, has been to show support, show solidarity for our different communities in Delano and across the Central Valley. And for the Sikh community to get behind this 1984 genocide march is just incredible. A couple years ago, I was supporting the United Farm Workers March from Delano to Sacramento, and now here you all are going from Bakersfield to Sacramento for a similar cause of uplifting your community. And so I'm just here to do my part in at least showing up. So Delano is not new to marches. Delano is not new to marches. It's been a historical place for activism, for fighting for social justice and fighting for what's right for communities. What are your encouraging words for our community? So I'm currently running for Delano City Council to again bring in this message of supporting our community members no matter who you are and making sure that they have a seat at the table and a voice at the table. But yeah. What does history tell us about these marches? How does it often end? What are the challenges you face? I can tell you from my limited experience, 2 years ago, marching from Delano to Richgrove, that was the first stop, 12 miles in this heat. We're in October, but it's still hot. And so I can only empathize with the marchers who have started in Bakersfield and are now in Delano, over half an hour in car driving distance. And so on the physical toll, I can only imagine how hard it is. In terms of the benefits, as I was telling Dr. Singh, is you start seeing like this 40, you start seeing this 40, like what is this 40? And that's the message that a march can send is what is it that we should be discussing? And in this case, again, 40th anniversary of the 1984 genocide is important for people to remember and to recognize and acknowledge, because if you don't acknowledge your history, it's bound to repeat itself. And so this march is a stark reminder of the past, but also of what we want the future to be. It's a historic and monumental march, and we thank supporters like Brian, former mayor of Delano, currently running for City Council of Delano. Thank you for your support. And